स्वागत है पीडीसी न्यूज विस्तार दर्शकों का। मैं हरप्रीत सिंह तो देख रहे हो कि ईआई वार्स एंड केबल्स विचार तकरार एक अहम मुद्दे से विचार चर्चा लैके तो सामने एक और फिर तो हाजिर हाँ। किसी भी सूबे की लॉ एंड ऑर्डर की व्यवस्था को बना के रखना सब तो पहली जिम्मेवारी होंगी है सूबा सरकार की। बाकी सहूलतावां मिलन ना मिलन वह शायद इगनोर की जा सकदियां ने, पर लॉ एंड ऑर्डर की स्थिति को सही चाक चौबंद रखना सब तो वड्डी जिम्मेवारी सूबे की है। पर हाल ही दे विच जो वारदातां हुईयां ने उसने वड्डे सवाल जरूर खड़े कर दिते ने कि पंजाब दे विच सुरक्षा कित्थे है, पंजाब दे विच अमन कानून की स्थिति कित्थे है, ये कई तरह के सवाल खड़े हो गए हैं। विरोधी धिर भावें कांग्रेस होवे भावें अकाली दल होवे बीजेपी होवे सारे ही सरकार ते अटैक कर रहे कि सरकार इन चीज़ों का ध्यान ही नहीं है। सरकार जी है वह जाता हिमाचल दौरे पर या गुजरात दौरे पर है, पंजाब का वाली वारस कौन है, एक वड्डा सवाल जरूर खड़ा होंदा। बहुत सारिया वारदातां हुई ने पर सवाल यह भी खड़ा होंदा कि अजिहा तो है नहीं कि क्राइम हुणे ही होया, क्राइम तो पिछलियां सरकारां वेले भी हुंदा रहा, पहला भी ये शूट आउट होंदे रहे, पहला भी गोलियां चलदियां रही ने, पर एक गल जी जिहड़ा चेंज होया वो ट्रेंड चेंज होया कबड्डी खिडारियों का लगातार कतल होना या इस तरह के मामलों के इनवॉल्वमेंट होनी या फिर गैंगस्टर नाल संबंधा का जाहर होना, यह एक फिक्र वाला प्रकरण जरूर हैगा पंजाब के लिए। सो इसे मुद्दे पर ही विचार चर्चा लैके हाजिर हुए हैं कि पूरा मसला किवें हल होएगा, सरकार की कितनी कु जिम्मेवारी है या सरकार की कुछ कर रही है। खास मेहमान ने इस पूरे मुद्दे साडे नाल बने हुए हैं, पर उस तो पहला तुहानू ग्राफिक के जरिए दिखा देने कि पिछले 20 दिनों के जिहड़ियां वारदातां हुई ने जिन्होंने ज्यादातर विरोधी धिर चुक रही ने कि यह वारदातां ग्राफ दसदियां ने कि क्राइम का ग्राफ पंजाब दे विच कित्थे जा रहा है। ग्राफिक के जरिए तुहानू दसदे हां पंजाब की विगड़ती कानून व्यवस्था, ये इल्जाम लगातार लाए जा रहे। 21 दिनों में 19 वड्डियां वारदातां सामने आईयां ने। इस तरह 14 मार्च को कबड्डी खिडारी संदीप अंबिया का कतल होया, 3 अप्रैल को मोगा दे विच कबड्डी खिडारी हरदीप पिंटा को मौत दे घाट उतारिया गया, 4 अप्रैल को लुधियाना दे विच कांग्रेसी आगू का कतल होया, 4 अप्रैल ही गुरदासपुर दे विच जमीनी विवाद करके फायरिंग होंदी है और इस फायरिंग दे विच 4 लोगों की मौत हो जाती, कतल हो जाते हैं 4 लोग और वीडियो जी वायरल हुई है उस वीडियो के पुलिस मुलाजम मूक दर्शक बने हुए हैं, वो वीडियो साफ देखी जा सकती है कि दूजे पासे फायरिंग हो रही है तो वह खड़े हुए हैं कोल। 4 अप्रैल ही फगवाड़ा के आम आदमी पार्टी के आगू तो भी फायरिंग हो जाती है, यही कि सरकार का कोई नुमाइंदा बचा। 4 अप्रैल ही खेमकरण के वॉलीबॉल खेड रहे 2 नौजवानों से गोलियां चला दी जाने और 5 अप्रैल रात को पटियाला कबड्डी क्लब प्रधान धर्मेंद्र पिंदा से फायरिंग होंगी है, अणपछाते हमलावरों ने फायरिंग करके धर्मेंद्र का कतल कर दिता और इस दे नाल ही माता काली देवी मंदिर के कोल पटियाला दे विच एक व्यक्ति का कतल कर दिता जाता है, छुरा मार के उसनू मौत दे घाट उतार दिता जाता है। सो 20 वड्डियां वारदातां 21 दिनों दे विच होईयां ने, इस ते हुण कानून व्यवस्था लगातार चरमरा गई है, इस दे विच सरकार की जिम्मेवारी किन्नी है या सरकार किन्नी को गंभीर है इस ते भी चर्चा करांगे। साडे नाल खास मेहमान जुड़े हुए हैं, सब तो पहला जान पछाण करा दिए, गुरप्रीत सिंह पुच्चर साहब मौजूद ने, जनरल सकत्तर ने आम आदमी पार्टी मानसा तो, SR लद्दण साहब बुलारे पंजाब बीजेपी के, गौरव संधु जी बुलारे पंजाब कांग्रेस के, एडवोकेट अमरदीप सिंह धारनी साहब बुलारे श्रोमणी अकाली दल के, बहुत बहुत स्वागत है सारे मेहमानों का। तस्वीरों के असं देख सकते हैं कि वारदातें हो रही हैं। शुरुआत पुच्चर साहब थोड़े तो ही करते हैं, सरकार थोड़ी है जिम्मेवारी बहुत वड्डी है, जिहड़ी लॉ एंड ऑर्डर की व्यवस्था की गल आती है तो सब तो वड्डी जिम्मेवारी स्टेट की होंगी है कि अमन कानून की स्थिति है जिहड़ी वह नहीं विगड़न देनी सूबे दे विच, बाकी जो कुछ मर्जी हो जाए, पर जिहड़ियां वारदातां लगातार एक तो बाद एक हो रही ने एक सवाल जरूर खड़े कर दिया ने। बिल्कुल जी ये हो रही है, इहदे उत्ते काफ़ी अफसोस है भी ये घटनावां जो नित हो रही ने जी, पर इहदे विच साडे मानयोग मुख्यमंत्री भगवंत मान जी होरां वल्लों विशेष उपराले किए गए ने, एंटी गैंगस्टर टास्क फोर्स बनाई गई है जी, डीजे दे उत्ते जिहड़े भड़काऊ गीत है हथियारां वाले गीत है उन्हां उपर रोक लगाई गई है जी। ते तुसी हैरान होवोगे भी नशे की मात्रा भी पंजाब दे विचों बहुत वड्डे लेवल ते घट गई, क्योंकि जिहड़ी इह कानून व्यवस्था नूं खराब करन वालियां स्थितियां उह इही ने, भड़काऊ गाने हो गए, कुछ गैंगस्टर टाइप दे लोक हो गए जा, नशा हो गया बड़ी मात्रा दे विच लुट्ठां खोहां दे विच, इन्हां चीज़ां उत्ते मुख्यमंत्री साहब ने बहुत वड्डा कदम चुक्या ते नतीजे आउण ते थोड़ा समा तां लगेगा क्योंकि अल्लाह दीन दा चिराग तां है नहीं भी रगड़ के जिन्न कढ लांगे आपां जी, जी जी सरकार नूं चलाउण दे लई कुछ समा लगेगा। पुच्चर साहब सवाल ही खड़ा हुंदा कि तुसीं जिहड़ियां चीज़ां गणाईयां शलाघायोग उपराला जो तुसीं गल्लां कहियां कि डीजे ते इदां दे गीत नहीं वजणे चाहीदे या नशे ते वी नकेल कसी गई है, पर इन्ना कुछ करन दे बावजूद वी घटनावां दे विच इकदम वाधा होणा
ਇਹ ਕਿਧਰ ਵੱਲ ਨੂੰ ਇਸ਼ਾਰਾ ਕਰਦਾ ਹੈ ਕਿ ਦੇਖੋ ਨਾ ਤੁਸੀਂ 21 ਦਿਨਾਂ ਦੇ ਵਿੱਚ 20 ਵਾਰਦਾਤਾਂ ਹੋ ਜਾਂਦੀਆਂ ਨੇ ਉਹਦੇ ਵਿੱਚ ਲਗਾਤਾਰ ਮੌਤਾਂ ਹੋ ਰਹੀਆਂ ਨੇ। ਹਾਂ ਹਾਂਜੀ ਬਿਲਕੁਲ ਤੁਸੀਂ ਇਸ ਗੱਲ ਤੇ ਸਹੀ ਹੋ ਵੀ ਪਿਛਲੇ ਦਿਨਾਂ ਤੋਂ ਇਹ ਘਟਨਾਵਾਂ ਦੇ ਵਿੱਚ ਕਾਫੀ ਵੱਡਾ ਵਾਧਾ ਹੋਇਆ ਪਰ ਇਹ ਜਿਹੜੇ ਲੋਕ ਗੈਂਗਸਟਰ ਇਹ ਘਟਨਾਵਾਂ ਕਰ ਰਹੇ ਨੇ ਕੋਈ 20 ਦਿਨਾਂ ਦੇ ਤਿਆਰ ਕੀਤੇ ਹੋਏ ਗੈਂਗਸਟਰ ਨਹੀਂ ਇਹ ਉਹਨਾਂ ਪੁਰਾਣੇ ਲੀਡਰਾਂ ਦੇ ਤਿਆਰ ਕੀਤੇ ਹੋਏ ਗੈਂਗਸਟਰ ਹੈ ਜਿਹੜੇ ਇਹਨਾਂ ਨੂੰ ਆਪਦੇ ਲਈ ਵਰਤਦੇ ਸੀ। ਇਹਨਾਂ ਘਟਨਾਵਾਂ ਦੀ ਜਦੋਂ ਛਾਣਬੀਨ ਹੋਊ ਇੰਨੇ ਹੀ ਮੇਰੇ ਭਰਾਵਾਂ ਦੇ ਵਿੱਚੋਂ ਕੋਈ ਨਾ ਕੋਈ ਦੋਸ਼ੀ ਨਿਕਲੂਗਾ ਤੁਸੀਂ ਦੇਖਦੇ ਜਾਓ। ਇਹ ਬਹੁਤ ਵੱਡੇ ਲੈਵਲ ਦੇ ਉੱਤੇ ਹੈ ਕਿਉਂਕਿ ਪੰਜਾਬ ਦੇ ਵਿੱਚ ਆਮ ਲੋਕਾਂ ਦੀ ਸਰਕਾਰ ਹੈ ਤੇ ਵੱਡੇ ਧਨਾੜ ਲੀਡਰ ਜਿਹੜੇ ਵੱਡੇ ਮਗਰਮੱਛ ਆ ਉਹ ਕਦੇ ਨਹੀਂ ਚਾਹੁੰਦੇ ਵੀ ਪੰਜਾਬ ਦੇ ਵਿੱਚ ਕੋਈ ਚੰਗੀ ਸਰਕਾਰ ਚੱਲੇ ਵਿਵਸਥਾ ਨੂੰ ਅਡੋਲ ਕਰਨ ਦੇ ਲਈ ਅਜਿਹੀਆਂ ਘਟਨਾਵਾਂ ਹੁੰਦੀਆਂ ਹੀ ਰਹਿੰਦੀਆਂ ਨੇ। ਮਤਲਬ ਤੁਸੀਂ ਕਹਿ ਰਹੇ ਹੋ ਕਿ ਵੱਡੇ ਵਿਰੋਧੀ ਤਰ੍ਹਾਂ ਦਾ ਹੱਥ ਹੋ ਸਕਦਾ ਹੈ ਅਜਿਹੀਆਂ ਘਟਨਾਵਾਂ ਦੇ ਪਿੱਛੇ। ਚਲੋ ਮੈਂ ਰਿਐਕਸ਼ਨ ਫਟਾਫਟ ਸਾਰਿਆਂ ਤੋਂ ਲੈ ਲਾਂ। ਬਿਲਕੁਲ ਹੋ ਸਕਦਾ ਜੀ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਗੌਰਵ ਸੰਧੂ ਜੀ ਇਹ ਕਹਿ ਰਹੇ ਨੇ ਕਿ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਉਹਦੇ ਪਿੱਛੇ ਵਿਰੋਧੀ ਧਿਰਾਂ ਦਾ ਵੀ ਹੱਥ ਹੋ ਸਕਦਾ ਹੈ ਕਿਉਂਕਿ ਕੋਈ ਵਿਰੋਧੀ ਧਿਰ ਇਹ ਨਹੀਂ ਚਾਹੁੰਦੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਹੀ ਸਲਾਮਤ ਚੱਲੇ। ਹਰਪ੍ਰੀਤ ਜੀ ਸਭ ਤੋਂ ਪਹਿਲਾਂ ਤਾਂ ਬੜੀ ਹਾਸੋਹੀਣੀ ਜੀ ਗੱਲ ਲੱਗਦੀ ਹੈ। 23 ਦਿਨ ਸਰਕਾਰ ਬਣੀ ਨੂੰ ਹੋ ਗਏ ਨੇ, 22 ਮਰਡਰ ਹੋ ਗਏ ਨੇ ਤੇ ਜਿਹੜੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਨੇ ਜਿਵੇਂ ਟਰੱਕ ਯੂਨੀਅਨਾਂ ਤੇ ਕਬਜ਼ੇ ਨੇ, ਇਹਨਾਂ ਦੇ ਆਪ ਦੇ ਆਪਸੀ ਵਰਕਰ ਇੱਕ ਦੂਜੇ ਦੇ ਸਿਰ ਪਾੜ ਰਹੇ ਨੇ। ਦੇਖੋ ਕਿਸ ਹੱਦ ਤੱਕ ਭੁੱਖ ਵਿਖਾਈ ਹੈ, ਬਦਲਾਅ ਦੀ ਰਾਜਨੀਤੀ ਇਹ ਲਿਆਉਣੀ ਚਾਹੁੰਦੇ ਸੀਗੇ ਤੇ ਬਦਲਾ ਲਓ ਰਾਜਨੀਤੀ ਸ਼ੁਰੂ ਕਰਕੇ ਭਗਵੰਤ ਮਾਨ ਜੀ 10 ਦਿਨ ਇੱਥੇ ਆਪਣਾ ਲੈਕਚਰ ਦੇ ਕੇ ਜਾਂ ਕੇਜਰੀਵਾਲ ਸਾਹਿਬ ਦਾ ਲੈਕਚਰ ਲੈ ਕੇ ਪੰਜਾਬ ਦੇ ਵਿੱਚ ਡਾਇਰੈਕਸ਼ਨਸ ਦੇ ਕੇ ਤੇ ਅੱਗੇ ਗੁਜਰਾਤ ਵੱਲ ਨੂੰ ਤੁਰ ਪਏ ਨੇ, ਉੱਥੇ ਜਾ ਕੇ ਜੋ ਕਰ ਰਹੇ ਨੇ। ਇੱਥੋਂ ਤਾਂ ਗਾਂਧੀ ਜੀ ਦੀਆਂ ਫੋਟੋਆਂ ਉਹਨਾਂ ਨੇ ਦਫ਼ਤਰਾਂ ਦੇ ਵਿੱਚ ਉਤਾਰਤੀਆਂ ਨੇ ਤੇ ਸ਼ਹੀਦ ਭਗਤ ਸਿੰਘ ਜੀ ਦੀਆਂ ਲਾਸਤੀਆਂ ਨੇ। ਅਸੀਂ ਇਸ ਨੂੰ ਉਹ ਨਹੀਂ ਕਹਿੰਦੇ ਵੀ ਨਿੰਦਦੇ ਨਹੀਂ, ਠੀਕ ਹੈ। ਸ਼ਹੀਦ ਭਗਤ ਸਿੰਘ ਜਿਹੜੇ ਨੇ ਸਾਡੇ ਪੰਜਾਬੀਆਂ ਦੇ ਖਾਸ ਕਰਕੇ ਮੋਸਟ ਫੇਵਰੇਬਲ ਤੇ ਸਭ ਤੋਂ ਵੱਧ ਸਨਮਾਨਯੋਗ ਸ਼ਹੀਦ ਨੇ। ਛੋਟੀ ਉਮਰ ਦੇ ਵਿੱਚ ਉਹਨਾਂ ਨੇ ਜੋ ਪੰਜਾਬ ਨੂੰ ਸਿੱਧ ਦਿੱਤੀ ਹੈ ਤੇ ਆਮ ਆਦਮੀ ਪਾਰਟੀ ਉਹਦੀ ਆੜ ਲੈ ਕੇ ਸਰਕਾਰ ਬਣਾਈ ਹੈ, ਇਹੋ ਜਿਹਾ ਟਕਵਾਂਜੇ ਕਰ ਰਹੇ ਨੇ। ਇਹਨਾਂ ਲੋਕਾਂ ਨੇ ਸਾਡੇ ਸ਼ਹੀਦ ਹੀ ਵੱਢ ਦਿੱਤੇ ਨੇ। ਬੀਜੇਪੀ ਨੇ ਤਾਂ ਜਾਤ ਪਾਤ ਧਰਮ ਚ ਵੱਢੇ ਸੀ ਲੋਕ, ਇਹ ਲੋਕਾਂ ਨੇ ਇੱਕ ਨਵੀਂ। ਚਲੋ ਗੌਰਵ ਜੀ ਆਪਾਂ ਮੁੱਦੇ ਤੇ ਆਈਏ ਨਾ, ਫੋਟੋਆਂ ਦੀ ਰਾਜਨੀਤੀ ਨਾ ਆਓ, ਮੁੱਦੇ ਤੇ ਆਓ। ਉੱਥੇ ਮੁੱਦੇ ਤੇ ਆ ਰਿਹਾ ਜੀ ਵੀ ਗੈਂਗਸਟਰ ਕਿੱਥੋਂ ਤਿਆਰ ਹੋਏ ਨੇ। ਪਹਿਲਾਂ ਤੁਸੀਂ ਸੁਣਨ ਦਾ ਮਾਦਾ ਰੱਖਿਆ ਕਰੋ, ਅਸੀਂ ਤੁਹਾਡੀ ਸਾਰੀ ਗੱਲ ਸੁਣੀ ਹੈ। ਪੁੱਛਰ ਸਾਹਿਬ ਇੱਕ ਮਿੰਟ ਬੋਲਣ ਦਿਓ, ਥੋੜੇ ਸਿਵਲਾਈਜ਼ਡ ਬਣੋ। ਤੁਹਾਡਾ ਕੋਈ ਵੀ MLA ਸਿਵਲਾਈਜ਼ਡ ਨਹੀਂ ਗਾ ਜਿਹੜਾ ਕਿ ਕੋਈ ਚੰਗੀ ਬਿਆਨਬਾਜ਼ੀ ਕਰੇ। ਪਹਿਲਾਂ ਤਾਂ ਤੁਹਾਡੇ ਆਪਣੇ ਪ੍ਰਧਾਨ ਹੀ ਸਿਵਲਾਈਜ਼ਡ ਨਹੀਂ ਗਏ, ਚੀਫ ਮਿਨਿਸਟਰ ਹੀ ਸਿਵਲਾਈਜ਼ਡ ਨਹੀਂ ਗਏ ਸਤਿਕਾਰਯੋਗ। ਉਹਨਾਂ ਨੂੰ ਪੰਜਾਬ 'ਚ ਰਹਿ ਕੇ ਪਹਿਲਾਂ ਇੱਥੇ ਜਿਹੜੇ ਵਾਅਦੇ ਕੀਤੇ ਸੀ ਨਾ ਵੀ ਪਹਿਲੇ ਦਿਨ ਤੋਂ 300 ਯੂਨਿਟ ਬਿਜਲੀ ਜਾਂ ਗੁੰਡਾਗਰਦੀ ਖਤਮ ਕਰਨੀ, ਗੈਂਗਸਟਰ ਖਤਮ ਕਰਨੇ, ਨਸ਼ਿਆਂ ਦੇ ਜਿਹੜਾ ਕਹਿੰਦੇ ਸੀ ਇੱਥੇ ਕੁਛ ਨਹੀਂ ਹੋਇਆ 70 ਸਾਲਾਂ ਦੇ ਵਿੱਚ, ਨਸ਼ਿਆਂ ਨੂੰ ਹੱਲ ਪਾਉਣੀ। ਇਹਨਾਂ ਨੇ ਸਿਕਿਉਰਿਟੀ ਘਟਾਤੀ ਜੀ ਸਾਰੇ ਜਿਹੜੇ ਲੀਡਰਾਂ ਦੀ, ਵੀ VIP ਦੇ ਕੋਲੇ ਸਿਕਿਉਰਿਟੀ ਬਹੁਤ ਤੇ ਪੁਲਿਸ ਫੋਰਸ ਘੱਟ ਹੈ। ਭਾਈ ਸਾਹਿਬ ਹੁਣ ਤਾਂ ਤੁਹਾਡੇ ਕੋਲੇ ਮੇਰਾ ਖਿਆਲ ਪੁਲਿਸ ਫੋਰਸ ਹੈ ਜਿਹੜੀ ਉਹ ਸਰਪਲਸ ਹੋ ਗਈ ਹੋਏਗੀ, ਵਾਧੂ ਹੋ ਗਈ ਹੋਏਗੀ ਤੇ ਤਾਂ ਵੀ ਘਟਨਾ ਇੱਕ ਦਿਨ ਬਾਅਦ ਦਿਨ ਘਟਨਾ ਵਾਪਰੀ ਜਾਂਦੀਆਂ ਨੇ। ਸੋ ਇਹਨਾਂ ਦੀਆਂ ਨਲਾਇਕੀਆਂ ਨੇ, ਸਿਸਟਮ ਨੂੰ ਕੰਟਰੋਲ ਨਹੀਂ ਕਰ ਪਾ ਰਹੇ। ਮੈਨੂੰ ਤਾਂ ਇਹ ਲੱਗਦਾ ਵੀ ਸ਼ਾਇਦ ਇਹ ਬਹਾਨਾ ਇਹਨਾਂ ਤੋਂ ਲੱਗਣਾ ਨਹੀਂ ਜਿਹੜਾ ਦਿੱਲੀ ਦੇ ਵਿੱਚ ਲਾਉਂਦੇ ਸੀਗੇ ਵੀ ਭਾਈ ਅਸੀਂ ਕੀ ਕਰੀਏ, ਉੱਥੇ ਦਾ ਪੁਲਿਸ ਸਾਡੇ ਹੱਥ 'ਚ ਹੀ ਨਹੀਂ, ਤਾਂ ਕਰਕੇ ਅਸੀਂ ਕੋਈ ਉੱਥੇ ਕਿਸੇ ਤਰ੍ਹਾਂ ਦੇ ਵੀ ਆਪਣਾ ਇਸ ਤਰ੍ਹਾਂ ਦੀ ਗਤੀਵਿਧੀ ਨੂੰ ਕੰਟਰੋਲ ਨਹੀਂ ਕਰ ਸਕਦੇ। ਇੱਥੇ ਤਾਂ ਪੁਲਿਸ ਵੀ ਤੁਹਾਡੇ ਹੱਥ 'ਚ ਹੈ, ਸਾਰਾ ਸਿਸਟਮ ਹੀ ਤੁਹਾਡੇ ਹੱਥ 'ਚ ਹੈ, ਪਰ ਤੁਹਾਡੇ ਜਿਹੜਾ ਤੁਹਾਡੀ ਨੀਅਤ ਹੈ ਜਾਂ ਤੁਹਾਡਾ ਜਿਹੜਾ ਐਕਸਪੀਰੀਅੰਸ ਹੈ ਉਹ ਦੱਸਦਾ ਹੈ ਵੀ ਤੁਸੀਂ ਕਿਸ ਹੱਦ ਤੱਕ ਲੋਕਾਂ ਦੇ ਵਿੱਚ ਸਹਿਮ ਪੈਦਾ ਕਰਤਾ ਹੈ। ਇਹਨਾਂ ਨੇ ਪਰ ਸੰਧੂ ਸਾਹਿਬ ਸਵਾਲ ਤਾਂ ਇਹ ਵੀ ਹੈ ਨਾ, ਇਹ ਤਾਂ ਕਹਿੰਦੇ ਨੇ ਕਿ ਤੁਹਾਡੀ ਸਰਕਾਰ ਵੇਲੇ ਕਿਹੜਾ ਅਜਿਹਾ ਕੁਛ ਨਹੀਂ ਹੋ ਰਿਹਾ ਸੀ, ਤੁਹਾਡੀ ਸਰਕਾਰ ਹੁਣ ਸਰਕਾਰ ਗਈ ਆ ਉਦੋਂ ਵੀ ਤਾਂ ਸਾਰਾ ਕੁਛ ਇਦਾਂ ਹੀ ਚੱਲ ਰਿਹਾ ਸੀ। ਨਾਕੇ ਲੱਗੇ ਹੁੰਦੇ ਸੀ, ਚੈਕਿੰਗ ਲੱਗੀ ਹੁੰਦੀ ਸੀ ਲੋਕਾਂ ਦੇ ਉੱਤੇ, ਥੋੜਾ ਜਿਹਾ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਪ੍ਰਭਾਵ ਸੀ, ਸਰਕਾਰ ਦਾ ਪ੍ਰਭਾਵ ਸੀਗਾ ਤੇ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ ਸ਼ਰੇਆਮ, ਤੇ ਇੱਥੇ ਆਪਾਂ ਨਲੈਕੀ ਸਰਕਾਰ ਵੀ ਕਵਾਂਗੇ। ਕੋਈ ਐਂਟੀ ਟੈਕਸ ਫੋਰਸ ਬਣੀ ਸੀ ਜੀ, ਉਹ ਸਰ ਜੀ ਸਾਡੇ ਸਮੇਂ ਦੇ ਵਿੱਚ ਦੇਖੋ ਕਿੰਨੇ ਗੈਂਗਸਟਰ ਨੇ ਜਿਹੜੇ ਉਹ ਫੜ ਕੇ ਅੰਦਰ ਦਿੱਤੇ। ਚਲੋ ਚਲੋ ਇੱਕ ਇੱਕ ਕਰਕੇ ਰੱਖ ਲੈਣੇ, ਸਮੇਂ ਦੇ ਵਿੱਚ ਸ਼ਹਿ ਮਿਲਦੀ ਸੀ। ਠੀਕ ਹੈ, ਇੱਕ ਮਿੰਟ ਆਇਆ ਪੁੱਛਰ ਸਾਹਿਬ, ਸੰਧੂ ਸਾਹਿਬ ਇੱਕ ਮਿੰਟ, ਸੰਧੂ ਸਾਹਿਬ ਬਾਕੀਆਂ ਤੋਂ ਵੀ ਰਿਐਕਸ਼ਨ ਲੈ ਲਾ, ਇੱਕ ਮਿੰਟ ਆਇਆ ਸੰਧੂ ਸਾਹਿਬ ਇੱਕ ਮਿੰਟ ਆ ਗਿਆ ਜੀ। ਜੀ ਸੰਧੂ ਸਾਹਿਬ ਆ ਗਿਆ, ਤੁਹਾਨੂੰ ਪੂਰਾ ਟਾਈਮ ਦਿਆਂਗਾ ਮੈਂ, ਇੱਕ ਮਿੰਟ ਆ ਗਿਆ ਵਾਪਸ। ਮੈਂ ਜਿਹੜਾ ਲਦਰ ਸਾਹਿਬ ਤੋਂ ਇੱਕ ਰਿਐਕਸ਼ਨ ਲੈ ਲਾਂ। ਲਦਰ ਸਾਹਿਬ ਇਹ ਸਾਰੀ ਸਮੱਸਿਆ ਕਿਉਂਕਿ ਤੁਸੀਂ IAS ਆਫਿਸਰ ਵੀ ਰਹੇ ਹੋ, ਇੱਕ ਡਿਪਟੀ ਕਮਿਸ਼ਨਰ ਵੀ ਰਹੇ ਹੋ,
वख-वख जिलों के घटनावां जिहड़ियां होंदियां ने यह गल सच हैगी है कि क्राइम नूं जड़ों खत्म नहीं किया जा सकता। हर बंदे दे पिछे सिक्योरिटी नहीं ला सकती, कोई भी सरकार नहीं ला सकती, एक्स वाई जैड जिहड़ी मर्जी सरकार आवे। अजे दे विच क्राइम एक अजिही समस्या है जिस नूं जड़ों खत्म तो नहीं किया जा सकता पर कंट्रोल काफ़ी हद तक किया जा सकता। कांग्रेस यह इल्जाम ला रही है कि हुण गैंगस्टरां दे या लोकां दे या दोषियों के सिर तों डर उठ गया। एक सरकार का डर एक डंडा होना बड़ा जरूरी है जी। देखो जी, इस तरह हैगा कि अपना जेड़ा ला एंड ऑर्डर है ये पंजाब दे विच दिल्ली वर्गी पोजिशन नहीं है, इत्थे ते पंजाब सरकार की ही 100% जिम्मेवारी है। लेकिन जिथे अपना ये बहुत सारे कारण होंगे लड़ाई झगड़े के जोरू जर जमीन तो उस तो अलावा अनइम्पलायमेंट भी बहुत बड़ा फैक्टर होंगे आ कि जो लोगों के कोई काम धंधा ना हो नौजवानों को तो अपना गलत पासे वाल जाते हैं। सो अपना पंजाब जिहड़ा हैगा आ इहदे विच तुहानू पता हैगा पिछे जे 1150 पोस्टां निकलियां सीगियां और 233,000 नौजवानों ने अपलाई किया सी पटवारी की पोस्ट लई। सो उन्हां चीज़ां नू साडी जिहड़ी नवीं सरकार आई आ अजे इन्हां नू अजे ये बेनीफिट दिता जा सकता है क्योंकि अजे दिन ही थोड़े होए आ कि काम अजे करन दा समां नहीं मिलिया। बिल्कुल ठीक कि अपना सिस्टम नू बिठाउण लई वक्त तां चाहीदा आ ते अपना लेकिन जिहड़े अपने वादे करके सरकार आई है मैनू ये लगता नहीं है कि ये अपने वादे पूरे करेगी। पहली गरंटी, दूजी गरंटी, तीजी गरंटी झूठ दे सिर ते सरकार बनी है। ये सरकार कोल पहले हफ्ते जाके साडे मानयोग मुख्यमंत्री जी साडे प्राइम मिनिस्टर कोल चले गए कि जी मैनू 2 सालां दे वास्ते 50,000 करोड़ रुपए का पैकेज दिओ। जदों प्रधानमंत्री जी 50,000 करोड़ का पैकेज लैके आए सी 5 जनवरी नूं फिरोजपुर उदों सर पंजाब ने लिया नहीं कांग्रेस सर उदा कसूर ए थोड़ी है इन्हां दी सरकार थोड़ी सी उदों कांग्रेस दी सरकार। मैं इन्हां दा नहीं कह रहा, मैं तां खमियाजा आम आदमी पार्टी क्यों भुगते अजे तो मैं तो पहले ही कहता है कि इन्हों अजे वक्त चाहिए है भावे ला एंड ऑर्डर की सिचुएशन है भावे अजे दूसरी कारण अनइम्पलायमेंट भी है। कला यह नहीं है कि भी कोई गैंगस्टर वार है लेकिन गैंगस्टर पैदा ही क्यों होंगे है जे नौजवानों नू रुजगार मिलेगा और जिहड़ा ला एंड ऑर्डर के उत्ते जिहड़ा डंडा स्ट्रोंग होएगा तो फिर अपने आप ही नौजवान अपना कोई चंगा काम करेगा सेध वाला काम करेगा तो यह अजिहे काम नहीं होणगे। लेकिन मैनू ये लगता हैगा जी जो अपना सरकार जदों दी बनी है साडे मानयोग मुख्यमंत्री जी कदे गुजरात तुर पैंदे आ कदे हिमाचल नूं तुर पैंदे आ उह पहलां कदों नहीं क्यों नहीं गए कि उहनां तों बगैर अपना उत्थे आम आदमी पार्टी दी जिहड़ी आ अपना पब्लिसिटी नहीं हो सकदी काम नहीं हो सकदा जां अपना किसे जिहड़ा होम डिपार्टमेंट है किसे होर मिनिस्टर नूं दे देण जे उहनां कोल वक्त नहीं हैगा। जांदे लद्दर साहब तुसीं आए दसो जी सिद्धू साहब चन्नी साहब कदे पंजाब चों बाहर गए नहीं जी? नहीं जाना चाहिए या लेकिन जेड़ी जुम्मेवारी आ जेड़ी जुम्मेवारी आ पहला उनु पूरा किता जावे। जे सारे जुम्मेवारी मान साहब किते भी चले जान पर अपने ऑफिस दे विच टाइम दे विच पहुंच जांदे ने। चलो मैं तां पुछ साहब ये कह रहा कैप्टन मांगू जां होर वड्डे घराणे मांगू अपने घरां च बैठे रहणगे। चलो चलो एक पुछ साहब रिएक्शन हाजरियां भी नहीं लगदियां सी तुहाडे लीडरां दियां। ठीक है पुछ साहब एक मिनट रुको ना मैं रिएक्शन पूरा ले लेना तो फिर मैं जे पूरी गल मुकम्मल कर लां। मैं तां तुहानू पहले कहता पुछ साहब के अजे वक्त नहीं आया कि सरकार नू जज कीता जावे। अजे वक्त मिलना चाहिदा तां कि अपना 2 महीने 4 महीने 6 महीने तां कि सरकार अपना प्रूव करे कि असी कंपीटेंट आ हर सिचुएशन नू हैंडल करन लई सजदा करदे आ सारा हर गल नू वक्त मिलना चाहिदा। लेकिन मैं तुहानू इक गेवी गल दसनी चाहना आ कि जिहड़ा अफेक्टिव पुलिस अफसर आंदा आ जिहड़ा अफेक्टिव कोई दूजा सिविल प्रशासन दा अफसर आंदा ਉਹਦਾ ਪਹਿਲੇ ਦਿਨ ਤੋਂ ਹੀ ਦਬਦਬਾ ਤੇ ਰੋਹ ਲੋਕਾਂ ਨੂੰ ਪਤਾ ਲੱਗ ਜਾਂਦਾ ਤੇ ਕ੍ਰਾਈਮ ਘਟ ਜਾਂਦਾ ਆ ਵੱਧਦਾ ਨਹੀਂ ਹੈ। ਜੇ ਕ੍ਰਾਈਮ ਵੱਧ ਰਿਹਾ ਹੈਗਾ ਤਾਂ ਕਿਤੇ ਨਾ ਕਿਤੇ ਜਿਹੜੀ ਕਮਜ਼ੋਰੀ ਆ ਸਰਕਾਰ ਦੀ ਉਹ ਰਿਫਲੈਕਟ ਹੁੰਦੀ ਉਹ ਨਜ਼ਰ ਆ ਰਹੀ ਹੈ। ਠੀਕ ਹੈ ਪੁੱਛਰ ਸਾਹਿਬ ਤੋਂ ਇੱਕ ਰਿਪਲਾਈ ਲਵਾਂਗੇ ਉਸ ਤੋਂ ਪਹਿਲਾਂ ਇੱਕ ਧਾਰਨੀ ਸਾਹਿਬ ਤੋਂ ਰਿਪਲਾਈ ਲੈ ਪੁੱਛਰ ਸਾਹਿਬ ਆਨਾ ਤੁਹਾਡੇ ਕੋਲ ਵਾਰੀ ਸਿਰ ਆਵਾਂਗਾ ਸਾਰਿਆਂ ਦਾ ਜਵਾਬ ਤੁਹਾਨੂੰ ਦੇਣੇ ਪੈਣੇ ਨੇ। ਧਾਰਨੀ ਸਾਹਿਬ ਸਵਾਲ ਇਹ ਖੜਾ ਹੁੰਦਾ ਇੱਕ ਦਬਦਬਾ ਕਹਿੰਦੇ ਕਿ ਬੜਾ ਜ਼ਰੂਰੀ ਹੋਣਾ ਚਾਹੀਦਾ ਪਰ ਹਾਲ ਹੀ ਦੇ ਵਿੱਚ ਭਗਵੰਤ ਮਾਨ ਸਾਹਿਬ ਹੋਰਾਂ ਨੇ ਸਾਰੇ SSP ਸਮੂਹ ਜ਼ਿਲ੍ਹਿਆਂ ਦੇ SSP ਨੂੰ ਬੁਲਾਇਆ ਤਾੜਨਾ ਵੀ ਕੀਤੀ ਕਿ ਭਾਵੇਂ ਉਹ ਨਸ਼ੇ ਦੀ ਗੱਲ ਹੋਵੇ ਜਾਂ ਗੈਂਗਸਟਰਸ ਦੀ ਗੱਲ ਹੋਵੇ ਵੀ ਉਹ ਕਿਸੇ ਵੀ ਹੱਦ ਤੱਕ ਬਰਦਾਸ਼ਤ ਨਹੀਂ ਕੀਤੀ ਜਾਏਗੀ ਉਹ ਫੜ ਕੇ ਤੁਹਾਨੂੰ ਅੰਦਰ ਕਰਨੇ ਹੀ ਪੈਣੇ ਨੇ। ਉਸ ਦੇ ਬਾਵਜੂਦ ਇਹ ਕੁਝ ਹੋ ਰਿਹਾ ਤਾਂ ਤੁਸੀਂ ਸਰਕਾਰ ਦੀ ਨੀਅਤ ਜਾਂ ਨੀਤੀ ਤੇ ਸਵਾਲ ਨਹੀਂ ਚੁੱਕ ਸਕਦੇ ਕਿ ਉਹ ਉਹਨਾਂ ਦੀ ਨੀਅਤ ਨਹੀਂ ਜਾਂ ਨੀਤੀ ਨਹੀਂ? ਦੇਖੋ ਹਰਪ੍ਰੀਤ ਜੀ, ਮੈਂ ਤੇ ਆਪਣਾ ਪਹਿਲਾਂ ਬੈਠੇ ਗੱਲ ਕਰ ਰਹੇ ਸੀ
जी असी अज बहुत सीरीयस बहस हैगी है। इस तरह मतलब देखो असी एक पासे कह दिए कि इन्ने बंदे मारते इन्ने दिनों दे विच जी, अच्छा वो पिछे वो जिहड़ा हैगा पुचर साहब डिफेंड कर रहे हैं, देखो जी अलादीन दा चिराग नहीं, नहीं ये गल्लां नहीं हैगियां। सवाल की हैगा, सवाल हैगा सिस्टम दा। देखो मैं इन्हां दे नाल गल कर रहा सी कि दादा साहब जिहड़े भीमकर अंबेडकर बाबा साहब अंबेडकर जदों वो 1953 ਦੇ ਵਿੱਚ ਇਹਦੇ ਵਿੱਚ ਰਾਜ ਸਭਾ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਜੀ ਜੀ, ਤਾਂ ਉਹਨਾਂ ਦਾ ਇੱਕ ਸਟੇਟਮੈਂਟ ਸੀ ਕਿ ਆਈ ਵਿਲ ਬੀ ਦਾ ਫਸਟ ਪਰਸਨ ਹੂ ਵਿਲ ਬਰਨ ਦਾ ਕਨਸਟੀਟਿਊਸ਼ਨ। ਜਿਹੜਾ ਲਿਖਣ ਵਾਲਾ ਬੰਦਾ ਹੈਗਾ ਉਹ ਕਨਸਟੀਟਿਊਸ਼ਨ ਨੂੰ ਬਰਨ ਕਰਨ ਦੀ ਗੱਲ ਕਰ ਰਿਹਾ। ਅੱਗੇ ਉਹਨਾਂ ਉਹਦਾ ਰੀਜ਼ਨ ਕੀ ਦਿੱਤਾ, ਬਿਕੋਜ਼ ਕਿ ਉਹਦੀ ਇੰਪਲੀਮੈਂਟੇਸ਼ਨ ਜੇ ਕਰਨ ਵਾਲੇ ਲੋਕ ਗਲਤ ਹੈਗੇ ਆ ਉਹਦੇ 'ਚ ਗੱਲ ਕੀ ਕਰਦੇ ਆ, ਕਹਿੰਦੇ ਜਦੋਂ ਲੈਜਿਸਲੇਸ਼ਨ ਜਿਹੜਾ ਹੈਗਾ ਉੱਪਰ ਹੋ ਜੂਗਾ ਔਰ ਉਹ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਨੂੰ ਔਰ ਐਗਜ਼ੈਕਟਿਵ ਨੂੰ ਦਬਾਉਣਾ ਸ਼ੁਰੂ ਕਰ ਦੂਗਾ, ਤਾਂ ਉਸ ਟਾਈਮ ਦੇ ਉੱਤੇ ਜਾ ਕੇ ਜਿਹੜਾ ਹੈਗਾ ਇਹ ਕਨਸਟੀਟਿਊਸ਼ਨ ਦੀ ਜਿਹੜੀ ਅਸਲੀ ਜ਼ਰੂਰਤ ਹੈਗੀ ਆ ਉਹ ਕਿਤੇ ਨਾ ਕਿਤੇ ਤਾਕਤ ਖਤਮ ਹੋ ਜਾਏਗੀ। ਹੁਣ ਤੁਸੀਂ ਦੇਖੋ ਛੋਟੀਆਂ ਛੋਟੀਆਂ ਗੱਲਾਂ 'ਤੇ ਜਾਣਾ, ਇਹ ਕਾਂਗਰਸ ਦੇ ਟਾਈਮ ਦੇ ਵਿੱਚ ਵੀ ਰਿਹਾ, ਇਹ ਆਪਣਾ ਹੁਣ ਵੀ ਇਹੀ ਕੁਛ ਹੋ ਰਿਹਾ। ਦੇਖੋ ਕਾਂਗਰਸ ਦੇ ਟਾਈਮ ਦੇ ਉੱਤੇ ਰੰਧਾਵਾ ਸਾਹਿਬ ਦੇ ਉੱਤੇ ਬਹੁਤ ਐਲੀਗੇਸ਼ਨ ਲੱਗਦੇ ਰਹੇ ਕਿ ਜੇਲ੍ਹਾਂ ਦੇ ਵਿੱਚ ਕੀ ਕੁਛ ਹੁੰਦਾ ਰਿਹਾ ਹੈਗਾ, ਕਿਹੜੇ ਕਿਹੜੇ ਗੈਂਗਸਟਰ ਕਿੱਥੇ ਕਿੱਥੇ ਬੈਠੇ ਹੈਗੇ ਆ, ਕਿਵੇਂ ਕਿਵੇਂ ਉਹਨਾਂ ਦੇ ਜਨਮ ਦਿਨ ਮਨਾਏ ਜਾ ਰਹੇ ਹੈਗੇ ਆ। ਦੂਜੇ ਪਾਸੇ ਉਹ ਟਾਈਮ ਵੀ ਸੀ ਜਦੋਂ ਮੁਖਤਿਆਰ ਅੰਸਾਰੀ ਨੂੰ ਰੋਪੜ ਜੇਲ੍ਹ ਦੇ ਵਿੱਚ ਰੱਖਿਆ ਗਿਆ, ਫਿਰ ਇਹ ਕਿਵੇਂ ਭੱਜਣਗੇ ਕਿ ਗੈਂਗਸਟਰ ਜਿਹੜੇ ਹੈਗੇ ਆ ਉਰੇ ਨਹੀਂ ਹੈਗੇ ਪੰਜਾਬ ਦੇ ਵਿੱਚ। ਔਰ ਬੀਜੇਪੀ ਸੋਰੀ ਜਿਹੜੀ ਆਮ ਆਦਮੀ ਪਾਰਟੀ ਹੈ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਈ ਹੈ, ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਜੇ ਬਦਲਾਅ ਲੈ ਕੇ ਆਏ ਹਾਂ, ਸਭ ਤੋਂ ਪਹਿਲਾਂ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਹੈਗਾ ਇਹਦੇ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਆ। ਜੈਮਰਾਂ ਦੀ ਗੱਲ ਕੀਤੀ ਗਈ ਨਹੀਂ ਲੱਗੇ, ਫੋਨ ਰੋਕਣ ਦੀ ਗੱਲ ਕੀਤੀ ਗਈ ਨਹੀਂ ਕੀਤੇ। ਔਰ ਅਗਲਾ ਕੀ ਹੈ, ਕੱਲ੍ਹ ਇੱਕ ਮੋਹਾਲੀ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਦਾਇਰ ਹੋਈ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ, ਉਸ ਐਪਲੀਕੇਸ਼ਨ ਦੇ ਵਿੱਚ ਐਲੀਗੇਸ਼ਨ ਕੀ ਲਾਏ ਗਏ, ਐਲੀਗੇਸ਼ਨ ਇਹ ਲਾਏ ਗਏ ਕਿ ਜੇਲ੍ਹ ਮੰਤਰੀ ਜੇਲ੍ਹ ਦੇ ਵਿੱਚ ਜਾਂਦਾ, ਜੇਲ੍ਹ ਦਾ ਜਿਹੜਾ ਸਟਾਫ ਹੈਗਾ ਨਾ ਜੀ ਜੀ ਉਹਦੇ ਨਾਲ ਡਿਊਟੀ ਤੋਂ ਅੱਗੇ ਕੋਈ ਨਹੀਂ ਜਾ ਸਕਦਾ। ਠੀਕ ਹੈ ਜੇਲ੍ਹ ਮੰਤਰੀ ਸਾਹਿਬ ਦੌਰਾ ਕਰਨ ਚਲੇ ਗਏ, ਪਰ ਉਹਨਾਂ ਦੇ ਗਨਮੈਨ ਜਿਹੜੇ ਹੈਗੇ ਜੇਲ੍ਹ ਦੇ ਅੰਦਰ ਨਹੀਂ ਜਾ ਸਕਦੇ। ਉਹਨਾਂ ਨੇ ਜਾ ਕੇ ਉਹਦੀ ਬੈਰਕ ਵੀ ਚੈੱਕ ਕਰੀ, ਬੈਰਕ ਦੇ ਵਿੱਚ ਇੰਟਰਫੀਅਰ ਵੀ ਕਰਿਆ। ਹੁਣ ਉਹਨਾਂ ਦੇ ਪ੍ਰਾਈਵੇਟ ਜਿਹੜੇ ਗਨਮੈਨ ਹੈਗੇ ਆ ਉਹ ਸਾਰਾ ਕੁਛ ਚੈਕਿੰਗ ਕਰ ਰਹੇ ਹੈਗੇ ਆ। ਇਹ ਸਾਡੇ ਪ੍ਰਬੰਧਾਂ ਦਾ ਹਾਲ ਹੈ, ਇਹ ਸਾਡੀ ਕਨਸਟੀਟਿਊਸ਼ਨ ਦੀ ਐਗਜ਼ੀਕਿਊਸ਼ਨ ਦਾ ਹਾਲ ਹੈਗਾ। ਅੱਗੇ ਆ ਜਾਓ ਤੁਸੀਂ, ਇਹ ਸਾਰਾ ਕੁਛ ਕਰਨ ਤੋਂ ਬਾਅਦ, ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਆਮ ਆਦਮੀ ਪਾਰਟੀ ਦੇ MLA ਸਰਦਾਰ ਕਮਰ ਸੰਧੂ ਸਾਹਿਬ ਜੇਲ੍ਹ ਦੇ ਵਿੱਚ ਗਏ ਸੀ, ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਦੇ ਉੱਤੇ ਹਮਲਾ ਹੋਇਆ, ਉਹਨਾਂ ਦੇ ਬਲਕਿ ਇੱਥੇ ਇੱਕ ਕੋਈ ਸ਼ਾਰਪ ਇੰਜਰੀ ਵੀ ਹੋਈ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਪਰਚੇ ਦਰਜ ਹੋਏ। ਇਹ ਇਹ ਜੇਲ੍ਹਾਂ ਦੀ ਹਾਲਤ ਹੈ, ਇਹ ਜੇਲ੍ਹਾਂ ਦੀਆਂ ਸਹੂਲਤਾਂ। ਹੁਣ ਮੈਂ ਦੇਖੋ ਇਹ ਛੋਟੀ ਜਿਹੀ ਗੱਲ ਕਰਕੇ ਮੈਂ ਕਰਦਾ ਜਲਦੀ, ਫਿਰ ਮੈਂ ਕਹਿੰਦਾ ਵੀ ਇਹ ਜਿਹੜੀਆਂ ਦੋ ਤਿੰਨ ਚੀਜ਼ਾਂ ਹੋ ਰਹੀਆਂ ਹੈਗੀਆਂ, ਹੁਣ ਸਾਨੂੰ ਇਹ ਦੇਖਣਾ ਪਊਗਾ ਕਿ ਕਬੱਡੀ ਪਲੇਅਰ ਜਾਂ ਜਿਹੜੇ ਸਿੰਗਰ ਹੈਗੇ ਆ ਇਹਨਾਂ ਦੇ ਨਾਲੇ ਰਿਲੇਟਡ ਹੋ ਕੇ ਜਿਹੜਾ ਹੈਗਾ ਗੈਂਗਸਟਰ ਦਾ ਜਿਹੜਾ ਕੰਮ ਕਿਉਂ ਚੱਲ ਰਿਹਾ ਹੈਗਾ। ਇਹ ਦੋਵੇਂ ਜਿਹੜੇ ਹੈਗੇ ਆ, ਚਾਹੇ ਕਬੱਡੀ ਪਲੇਅਰ ਹੈਗੇ ਆ ਚਾਹੇ ਇਹ ਸਿੰਗਰ ਹੈਗੇ ਆ, ਇਹਨਾਂ ਦੇ ਲਿੰਕ ਬਾਹਰ ਦੇ ਨਾਲ ਹੈਗੇ ਆ, ਬਾਹਰ ਜਾ ਕੇ ਇਹ ਗਾਉਣੇ ਗਾਉਣ ਜਾਂਦੇ ਹੈਗੇ ਆ, ਫਿਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਉਹਨਾਂ ਤੋਂ ਗੈਂਗਸਟਰ ਕੰਮ ਕਰਾ ਰਹੇ। ਦੇਖੋ ਇਹ ਇਕੱਲਾ ਪੰਜਾਬ ਦੀ ਗੱਲ ਨਾ ਅਸੀਂ ਕਰੀਏ, ਪੰਜਾਬ ਦੇ ਵਿੱਚ ਕਬੱਡੀ ਨੂੰ ਬਦਨਾਮ ਕੀਤਾ ਗਿਆ ਜੀ, ਇਹਨਾਂ ਦੇ ਇਸ ਤਰ੍ਹਾਂ ਇਹਨਾਂ ਦਾ ਇਸ ਤਰ੍ਹਾਂ, ਪੈਸਿਆਂ ਦੀ ਗੱਲ ਹੋਈ, ਤੁਸੀਂ IPL ਦੇ ਵਿੱਚ ਦੇਖ ਲਓ ਕਿੰਨਾ ਕੁ ਸੱਟਾ ਲੱਗ ਰਿਹਾ, ਕਿੰਨਾ ਕ੍ਰਾਈਮ ਹੋ ਰਿਹਾ। ਸੋ ਸਵਾਲ ਉੱਥੇ ਆ ਕੇ ਹੈਗਾ ਕਿ ਸਾਨੂੰ ਕਨਸਟੀਟਿਊਸ਼ਨ ਦੀ ਇੰਪਲੀਮੈਂਟੇਸ਼ਨ ਜਿਹੜੀ ਹੈਗੀ ਆ ਪ੍ਰੋਪਰ ਕਰਨ ਦੀ ਲੋੜ ਹੈ। ਠੀਕ ਹੈ ਪੁੱਤਰ ਸਾਹਿਬ, ਇੱਕ ਸਵਾਲ ਦਾ ਜਵਾਬ ਜ਼ਰੂਰ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ। ਹਾਲ ਹੀ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਉਹ ਕਬੱਡੀ ਖਿਡਾਰੀਆਂ ਨਾਲ ਜੋੜ ਕੇ ਦੇਖੀਆਂ ਜਾ ਰਹੀਆਂ ਨੇ, ਕਬੱਡੀ ਗੇਮ ਨਾਲ ਜੋੜ ਕੇ ਦੇਖੀਆਂ ਜਾ ਰਹੀਆਂ ਨੇ। ਪਿੰਡਾਂ ਦੇ ਵਿੱਚ ਕਬੱਡੀ ਦੇ ਮੈਚਿਸ ਹੁੰਦੇ ਨੇ, ਸੱਥਾਂ ਦੇ ਵਿੱਚ ਮੈਚਿਸ ਹੁੰਦੇ ਨੇ, ਪਰ ਤੁਹਾਨੂੰ ਲੱਗਦਾ ਨਹੀਂ ਕਿ ਇਸ ਖੇਡ ਨਾਲ ਜਦੋਂ ਆਹ ਚੀਜ਼ ਜੁੜ ਗਈ ਕਬੱਡੀ ਖੇਡ ਬਦਨਾਮ ਹੋ ਰਹੀ ਹੈ? ਬੜੇ ਸਾਰੇ ਮਾਂ ਬਾਪ ਸਾਡੇ ਕੋਲ ਫੇਸਬੁੱਕ 'ਤੇ ਲਿਖਦੇ ਨੇ ਕਿ ਹੁਣ ਅਸੀਂ ਆਪਣੇ ਬੱਚਿਆਂ ਨੂੰ ਭੇਜਦੇ ਨਹੀਂ ਕਬੱਡੀ ਖੇਡਣ ਲਈ। ਦੇਖੋ ਜੀ ਇਹਦੇ ਨਾਲ ਅਸੀਂ ਬਿਲਕੁਲ ਸਹਿਮਤ ਹਾਂ, ਪਰ ਆਪਾਂ ਇਹ ਦੇਖੋ ਵੀ ਹਰ ਸਰਕਾਰ ਦੇ ਵਿੱਚ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ। ਹੁਣ ਅਸੀਂ ਮੰਨਦੇ ਹਾਂ ਵੀ ਪੰਜਾਬ
कबड्डी खिडारियों की हत्या हो रही है जो कि बहुत ही ज्यादा निंदन योग ते माड़ा काम हैगा जी जी। पर हर एक सरकार दे विच जहियां घटनावां हुंदियां जिन्हां दे विच अंकड़े असीं किसी दे वधा घटा नहीं सकदे। कोई भी सरकार यह नहीं चाहती भी साडे समें दे विच अजिहे काम होण। तुसीं देखिया पिछले दिनां दे विच भगवंत मान साडे सत्कारयोग मुख्यमंत्री जी वल्लों SSP साहिबान DC साहिबान ਸਾਰਿਆਂ ਨਾਲ ਸੱਦ ਕੇ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਨੂੰ ਖੁੱਲੇ ਅਧਿਕਾਰ ਦਿੱਤੇ ਗਏ ਨੇ ਤਾਂ ਕਿ ਜਿਹੜੇ ਕਾਨੂੰਨੀ ਵਿਵਸਥਾ ਇਹਨੂੰ ਸਹੀ ਕੀਤਾ ਜਾ ਸਕੇ। ਪਰ ਜਿਸ ਤਰ੍ਹਾਂ ਸਾਡੇ ਭਰਾ ਇਲਜ਼ਾਮ ਲਾ ਰਹੇ ਨੇ, ਤੁਸੀਂ ਤਿੰਨੇ ਭਰਾਵਾਂ ਦੀ ਗੱਲ ਸੁਣੀ ਹੈ, ਤਿੰਨੇ ਹੀ ਤਿੰਨਾਂ ਦਾ ਜਿਹੜਾ ਲਾਸਟ ਨਿਸ਼ਾਨਾ ਕੀ ਹੈ? ਆਮ ਆਦਮੀ ਪਾਰਟੀ। ਕੇਵਲ ਤੋਂ ਕੇਵਲ ਆਮ ਆਦਮੀ ਪਾਰਟੀ ਜਵਾਬਦੇਹੀ ਤਾਂ ਪੁੱਛਰ ਸਾਹਿਬ ਤੁਹਾਡੀ ਹੈ ਨਾ, ਹੁਣ ਜਵਾਬਦੇਹੀ ਤਾਂ ਤੁਹਾਡੀ ਹੈ, ਤੁਹਾਨੂੰ ਹੀ ਕਹਿਣਗੇ ਨਾ, ਹੋਰ ਕਿਹਨੂੰ ਕਹਿਣਗੇ? ਬਿਲਕੁਲ ਜਵਾਬਦੇਹੀ ਹੈ ਜੀ ਸਾਡੀ। ਪਰ ਇਹਨਾਂ ਵੱਲੋਂ ਜੋ ਨਿਸ਼ਾਨਾ ਕੇਵਲ ਤੋਂ ਕੇਵਲ ਇੱਕ ਰੱਖਿਆ ਗਿਆ ਵੀ ਪਾਰਟੀ ਨੂੰ ਬਦਨਾਮ ਕਰਨਾ, ਸਰਕਾਰ ਨੂੰ ਬਦਨਾਮ ਕਰਨਾ। ਪਰ ਅਸੀਂ ਤੁਹਾਨੂੰ ਦੱਸਿਆ ਵੀ ਕੋਈ ਸਰਕਾਰ ਇਹ ਨਹੀਂ ਚਾਹੁੰਦੀ ਵੀ ਅਜਿਹਾ ਹੋਵੇ। ਅਤੇ ਜਦੋਂ ਵੀ ਕੋਈ ਵੀ ਦੋਸ਼ੀ ਫੜਿਆ ਜਾਂਦਾ ਉੱਤੇ ਤੁਰੰਤ ਕਾਨੂੰਨੀ ਕਾਰਵਾਈ ਹੁੰਦੀ ਹੈ। ਤੇ ਵੱਡੀ ਮਾਣ ਵਾਲੀ ਗੱਲ ਹੈ ਵੀ ਸਾਡਾ ਲੀਡਰ ਕੋਈ ਛੇਤੀ ਛੇਤੀ ਮੰਗੜ ਛਡਾਉਣ ਨਹੀਂ ਜਾਂਦਾ, ਜਿਵੇਂ ਇੱਥੇ ਪਿਛਲੇ ਟਾਈਮਾਂ ਦੇ ਵਿੱਚ ਦੇਖਿਆ ਕੋਈ ਫੜਿਆ ਜਾਂਦਾ ਸੀ ਨਾ, ਉਸ ਦੋਸ਼ੀ ਨੂੰ ਜੇਲ੍ਹ ਚ ਮਗਰੋਂ ਲਿਜਾਇਆ ਜਾਂਦਾ। ਪੁੱਛਰ ਸਾਹਿਬ ਇੱਕ ਛੋਟਾ ਜਿਹਾ ਸਵਾਲ ਹੋਰ, ਸਾਰੇ ਹੱਥ ਖੜਾ ਕਰ ਰਹੇ ਨੇ, ਉਹਨਾਂ ਤੋਂ ਵੀ ਮੈਂ ਆਉਣਾ, ਇੱਕ ਛੋਟਾ ਜਿਹਾ ਸਵਾਲ ਹੋਰ ਪੁੱਛਰ ਸਾਹਿਬ, ਜਿਹੜੇ ਤੁਸੀਂ ਵਾਅਦੇ ਕੀਤੇ ਨੇ ਉਹ ਵਾਅਦਿਆਂ ਲਈ ਇੰਤਜ਼ਾਰ ਲੋਕ ਕਰ ਸਕਦੇ ਨੇ ਔਰ ਵਾਅਦੇ ਬਾਅਦ 'ਚ ਵੀ ਪੂਰੇ ਹੋ ਸਕਦੇ ਨੇ, ਭਾਵੇਂ 1000 ਰੁਪਏ ਮਹਿਲਾ ਨੂੰ ਦੇਣ ਵਾਲੀ ਗੱਲ ਹੈ ਜਾਂ ਬਿਜਲੀ ਦੀ ਗੱਲ ਹੈ, ਇਹ ਸਾਰੀਆਂ ਚੀਜ਼ਾਂ 'ਤੇ ਲੋਕ ਸਬਰ ਵੀ ਕਰ ਸਕਦੇ ਨੇ। ਪਰ ਇੱਕ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਅਜਿਹੀ ਹੈ ਜਿੱਥੇ ਪਹਿਲੇ ਦਿਨ ਤੋਂ ਹੀ ਤੁਹਾਡੀ ਜ਼ਿੰਮੇਵਾਰੀ ਫਿਕਸ ਹੋ ਜਾਂਦੀ ਹੈ ਔਰ ਪਹਿਲੇ ਦਿਨ ਤੋਂ ਹੀ ਤੁਹਾਨੂੰ ਸਤਰਕਤਾ ਰੱਖਣੀ ਪਏਗੀ। ਹੁਣ ਜੇ ਤੁਸੀਂ ਇਹ ਕਹੋ ਕਿ ਸਾਨੂੰ ਸਿਰਫ 20 ਦਿਨ ਹੋਏ ਨੇ, ਉਹ ਜਸਟੀਫਾਈਡ ਨਹੀਂ ਹੋਣਾ ਪੁੱਛਰ ਸਾਹਿਬ। ਹਰਪ੍ਰੀਤ ਜੀ ਬੇਨਤੀ ਸੁਣੋ, ਇਹ ਹੋ ਚੁੱਕਿਆ ਜੀ। ਜੋ ਕਈ ਜਗ੍ਹਾ ਦੇ ਉੱਤੇ ਅਫਸਰਾਂ ਦਾ ਤਾਲਮੇਲ ਲੱਗਦਾ ਸੀ ਨਾ, ਉਹ ਬਦਲ ਦਿੱਤੇ ਗਏ ਨੇ, ਵੱਡੀਆਂ ਬਦਲੀਆਂ ਹੋਈਆਂ ਨੇ ਤੇ ਇਮਾਨਦਾਰ ਵਧੀਆ ਅਫਸਰਾਂ ਨੂੰ ਅੱਗੇ ਲਿਆ ਕੇ ਜੋ ਕਿ ਕਿਸੇ ਵੀ ਰਾਜਨੀਤਿਕ ਲੀਡਰ ਦੀ ਝੇਪ ਨਹੀਂ ਮੰਨਣਗੇ, ਆਪਣੇ ਤਰੀਕੇ ਨਾਲ ਕੰਮ ਕਰਨਗੇ। ਕੋਈ ਵੀ ਅਫਸਰ ਨਹੀਂ ਚਾਹੁੰਦਾ ਵੀ ਉਹ ਸਹੀ ਕੰਮ ਨਾ ਕੀਤੇ ਕਰੇ, ਪਰ ਜਦੋਂ ਉਹਦੇ ਉੱਤੇ ਰਾਜਨੀਤਿਕ ਲੀਡਰਾਂ ਦਾ ਦਬਾਅ ਹੁੰਦਾ ਤਾਂ ਭਾਵੇਂ ਉਹ ਪੁਲਿਸ ਪ੍ਰਸ਼ਾਸਨ ਹੈ ਭਾਵੇਂ ਕਿਸੇ ਵੀ ਪ੍ਰਕਾਰ ਦਾ ਪ੍ਰਸ਼ਾਸਨ ਹੈ, ਉਹ ਜਦੋਂ ਰਾਜਨੀਤਿਕ ਦਬਾਅ ਚਾਹੁੰਦਾ ਤਾਂ ਉਹਨਾਂ ਨੂੰ ਉਸ ਤਰ੍ਹਾਂ ਝੁਕਣਾ ਪੈਂਦਾ। ਪਰ ਆਮ ਆਦਮੀ ਪਾਰਟੀ ਇਕੱਲੀ ਜਿਹੀ ਪਾਰਟੀ ਹੈ, ਅਜਿਹੀ ਸਰਕਾਰ ਹੈ ਜੋ ਸਾਰੇ ਅਫਸਰ ਸਹਿਬਾਨਾਂ ਨੂੰ ਖੁੱਲੇ ਅਧਿਕਾਰ ਦੇਵੇਗੀ ਤੇ ਇਹਦੇ ਨਤੀਜੇ ਕੁਝ ਹੀ ਦਿਨਾਂ 'ਚ ਤੁਹਾਡੇ ਸਾਹਮਣੇ ਆਉਣਗੇ। ਹਾਂਜੀ ਸੰਧੂ ਸਾਹਿਬ, ਕੁਝ ਹੀ ਦਿਨਾਂ ਦੇ ਵਿੱਚ ਨਤੀਜੇ ਸਾਹਮਣੇ ਆਉਣਗੇ, ਥੋੜ੍ਹਾ ਸਬਰ ਰੱਖਣਾ ਪਏਗਾ। ਹਾਂ ਇਹ ਗੱਲ ਵੱਖਰੀ ਹੈ ਕਿ 21 ਦਿਨਾਂ ਦੇ ਵਿੱਚ 20 ਵਾਰਦਾਤਾਂ ਹੋ ਗਈਆਂ, ਪਰ ਇਹ ਕਹਿੰਦੇ ਨੇ ਕਿ ਨਤੀਜੇ ਸਫਲਤਾਪੂਰਵਕ ਸਾਹਮਣੇ ਆਉਣਗੇ, ਸਖਤੀ ਕਰ ਦਿੱਤੀ ਗਈ ਹੈ। ਹਰਪ੍ਰੀਤ ਜੀ ਦੇਖੋ, ਆਪਾਂ ਇਹਨਾਂ ਦੀਆਂ ਦੂਜੀਆਂ ਗੱਲਾਂ ਦੇ ਨਾਲ ਤਾਂ ਸਹਿਮਤ ਹੋ ਸਕਦੇ ਹਾਂ ਵੀ ਇਹਨਾਂ ਨੇ ਜਿਹੜੀਆਂ ਨੌਕਰੀਆਂ ਦਾ ਵਾਅਦਾ ਕੀਤਾ ਜਾਂ 300 ਯੂਨਿਟ ਬਿਜਲੀ ਦਾ ਵਾਅਦਾ ਕੀਤਾ, 1000 ਰੁਪਇਆ ਦੇਣ ਦਾ ਵਾਅਦਾ ਕੀਤਾ, ਉਹ ਅਸੀਂ ਇਹਨਾਂ ਨਾਲ ਸਹਿਮਤ ਹੋ ਸਕਦੇ ਹਾਂ ਵੀ ਭਾਈ ਇਹਨਾਂ ਨੂੰ ਟਾਈਮ ਚਾਹੀਦਾ ਵੀ ਨਵੇਂ ਨੇ ਤੇ ਨਵੀਂ ਸਰਕਾਰ ਹੈ, ਸਾਰੇ ਨਵੇਂ ਚਿਹਰੇ ਨੇ, ਸਾਰੇ ਇਹਨਾਂ ਨੂੰ ਤਜਰਬਾ ਨੀ ਹੈਗਾ, ਇਹਨਾਂ ਐਕਸਪੀਰੀਅੰਸ ਨੇ। ਦੇਖੋ ਕੰਮ ਲੈਣਾ ਹੁੰਦਾ ਅਫਸਰਸ਼ਾਹੀ ਤੋਂ, ਨਵੀਂ ਦੱਸੋ ਕੋਈ, ਇੱਕ ਮਿੰਟ ਸਰ, ਜਦੋਂ ਕੰਮ ਹੋਏ ਟੀਚਿੰਗ ਲਾਈਨ ਦਾ, ਕੋਈ ਸਕੂਲ ਚ ਜੇ ਟੀਚਰ ਨੇ ਗਲਤੀ ਕੀਤੀ ਹੈ ਭਾਈ MLA ਸਾਹਿਬ DO ਦੇ ਉੱਤੇ ਲਾਇਆ, ਜ਼ਿਲ੍ਹੇ ਚ DO ਨੂੰ ਜਾ ਕੇ ਕਹੋ ਤੂੰ ਜਵਾਬ ਦੇ ਹੈ। ਜੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤ ਹੋ ਰਹੀਆਂ ਨੇ, SSP ਜ਼ਿਲ੍ਹੇ ਦਾ ਜਿਹੜਾ ਉਹ ਜ਼ਿੰਮੇਵਾਰ ਹੈ, ਤੁਸੀਂ ਕਿਉਂ ਨੀ ਉਹਨਾਂ ਦੇ ਕੋਲੇ ਜਾ ਕੇ SSP ਦੇ ਜਾ ਕੇ ਜਾਂ DC ਦੇ ਜਾ ਕੇ ਇਹ ਨੋਟਿਸ ਲੈਂਦੇ ਜਾਂ ਕੋਈ ਇਸ ਤਰ੍ਹਾਂ ਦੀ ਵਾਰਨਿੰਗ ਦਿੰਦੇ ਵੀ ਭਾਈ ਜੇ ਤੁਹਾਡੇ ਹਲਕੇ ਇੱਥੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਹੈ ਜਾਂ ਘੱਟ ਨਹੀਂ ਰਹੀਆਂ ਵਾਰਦਾਤਾਂ? ਇਹ ਮੇਰੇ ਭਰਾ ਕਹਿ ਰਹੇ ਸੀ ਵੀ ਅਸੀਂ ਕਿਸੇ ਨੂੰ ਮੁੱਖ ਮੰਤਰੀ ਸਾਹਿਬ ਨੇ ਮੀਟਿੰਗਾਂ ਕਰ ਹੀ ਲਈਆਂ ਜੀ ਸਰ, ਜੈਤ ਤੋਂ ਰੌਲਾ ਪਿਆ ਬਹੁਤ। ਆ ਪਿੱਛੇ ਖਬਰ ਆਈ ਹੈ ਵੀ ਇੱਕ ਚਿੱਟੇ ਵੇਚਣ ਵਾਲੇ ਨੂੰ, ਨਸ਼ਾ ਚਿੱਟਾ ਲੈਣ ਵਾਲੇ ਨੂੰ MLA ਫੋਨ ਕਰਾ ਕੇ ਆਪ ਛਡਾ ਕੇ ਲਿਆਇਆ ਤੇ ਇਹ ਕਹਿੰਦੇ ਨੇ ਅਸੀਂ ਕਿਸੇ ਨੂੰ ਸਿਫਾਰਿਸ਼ ਨੀ ਕਰਦੇ। ਸਭ ਕੁਛ ਉਸੇ ਤਰ੍ਹਾਂ ਹੋ ਰਿਹਾ, ਜਿਸ ਚੀਜ਼ ਨੂੰ ਰੰਗਤ ਦੇ ਕੇ ਇਹ ਬਦਨਾਮ ਕਰਕੇ ਸਾਡੀਆਂ ਪਾਰਟੀਆਂ ਨੂੰ, ਸਾਡੀ ਪਾਰਟੀ ਮਤਲਬ ਸਭ ਕੁਛ ਉਸੇ ਤਰ੍ਹਾਂ ਹੋ ਰਿਹਾ ਜਿਵੇਂ ਤੁਹਾਡੀ ਸਰਕਾਰ ਚ ਹੁੰਦਾ ਰਿਹਾ, ਇਹ ਕਹਿਣਾ ਚਾਹੁੰਦੇ? ਨਹੀਂ ਨਹੀਂ, ਮੈਂ ਇਹ ਬਦਨਾਮ ਕਰਕੇ, ਸੱਤਰ ਸਾਲ ਏਦਾਂ ਹੁੰਦਾ ਰਿਹਾ, ਝੂਠਾ ਬਦਨਾਮ ਕਰਕੇ ਲੋਕਾਂ ਨੂੰ ਗੁਮਰਾਹ ਕਰਕੇ ਸਰਕਾਰ ਲੈ ਕੇ ਆਏ ਨੇ ਤੇ ਅੱਜ ਇਹਨਾਂ ਤੋਂ 23 ਦਿਨ ਹੋ ਗਏ ਨੇ। ਹੁਣ ਇਹ ਨਾ ਕਹਿ ਦੇਣ ਕਿਤੇ ਵੀ ਭਾਈ ਅਜੇ ਤਾਂ 23 ਦਿਨ ਹੋਏ ਨੇ, ਸਾਨੂੰ 6 ਮਹੀਨੇ ਦਓ, ਇਹਦਾ ਮਤਲਬ ਅਸੀਂ 6 ਮਹੀਨਿਆਂ 'ਚ ਤੁਸੀਂ 180 ਮਰਡਰ ਹੋਰ ਹੋਣ ਦਓਗੇ ਤੇ ਫਿਰ ਜਾ ਕੇ ਕਿਤੇ ਨਕੇਲ ਕੱਸੋਗੇ ਕਾਨੂੰਨ ਵਿਵਸਥਾ ਦੇ ਉੱਤੇ। ਠੀਕ ਹੈ, ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਣ ਦਾ ਵਕਤ ਹੋ ਗਿਆ, ਬ੍ਰੇਕ ਤੋਂ ਬਾਅਦ ਵੀ ਵਿਚਾਰ ਤਕਰਾਰ ਚੱਲਦੀ ਰਹੇਗੀ। ਸਤਿੰਦਰ ਸਾਹਿਬ, ਸਵਾਲ ਉੱਥੇ ਹੀ ਖੜਾ ਆ ਜਾਂਦਾ, ਬੜੇ ਸਾਰੇ ਲੋਕ ਨੇ ਜਿਹੜੇ
सोशल मीडिया से बड़िया गल्लां वायरल हो रही ने कि देख लिया जी बदलाव आ गया फलाना आ गया, पर किसी भी सरकार नूं थोड़ा टाइम तो चाहिए हुंदा। ये टाइम के नाल नाल थोड़े अफसर के उत्ते भी तो जिम्मेवारी तय करनी बनती है कि कोई भी स्टेट होंदी है उहदे विच एक वड्डा रोल अफसरशाही का हुंदा, भावें वह सेंटर च बैठी अफसरशाही होवे या स्टेट दे विच बैठी अफसरशाही होवे, क्यों ना उन्हां नूं जवाबदेह बनाया जाए, क्यों ना SSP नूं जवाबदेह बनाया जाए। पटियाला दे विच लगातार वारदातां, एक दिन एक रात दे विच दो कतल हो जाते हैं, उहदी जवाबदेही कौन फिक्स करेगा? एग्जैक्टली हरप्रीत जी, मैं इसे मुद्दे ते आना चाहुंदा सीगा कि जे असी अपना आम आदमी पार्टी की सरकार नूं अजे आपां जिहड़ा ये बेनीफिट दे सकते हैं कि समा घट हैगा, तां लेकिन एक्शन लैण वास्ते भावें वह SSP होवे भावें SHO होवे कि उन्हां दे खिलाफ एक्शन नहीं लिया जा सकता। जे एक्शन नहीं लिया गया तां इहदा इनडायरैक्टली शह देने वाली गल है कि भाई तुसी लगातार जे भाई एक जिले दे विच एक्शन लिया हुंदा ते बाकी सतर्क हो जांदे ते ये जिहड़ा सिस्टम है ये अपना सिस्टम जिहड़ा हैगा कल्ला आम आदमी पार्टी नूं ना ब्लेम करिए, ये पहला कांग्रेस ने ते अकालिया ने भी यही किया, माफ करना मेरे सारे भरा बैठे है, जदों अपना अकालिया के टाइम के उत्ते अपना माता चंद कौर सी की उन्हों का ना जो कूकिया की माता उन्हों का अजे तक नहीं पता लगा, बिच पांच साल कांग्रेस ने भी कढ ले, एक अपने जेडे अपने सके अपने संत सके उन्होंने अटैक होया सी उन्होंने खिलाफ अजे कोई कार्रवाई नहीं हुई, अपना किने किया सीगा जी जी जी। फिर पिछले अभी तक होगी जी, एक मिनट मैनू गल कर लें दो जी प्लीज सर साहब, एक मिनट। फिर 5 जनवरी प्राइम मिनिस्टर जी नू 3 किलोमीटर तो पिछो वापस जाना पिया, 50,000 करोड़ रुपए का पैकेज लेके आए सीगे, जिहड़ी ब्यूरोक्रेसी सी जां पुलिस एडमिनिस्ट्रेशन सी, मैं तो खुद उत्थे हाजिर सीगा, उन्होंने खिलाफ उन्होंने कार्रवाई नहीं की, उही पुलिस हुण मौजा कर रही हैगी है। जे तुसी उन्होंने नकेल नहीं कसोगे तो कसनी किने है? वो तो मानयोग मुख्यमंत्री ने कसनी है, क्योंकि खुद ही वो अपना अपना होम मिनिस्टर भी है, तो जे अपना उन्होंने नहीं कसी तो फिर कांग्रेस नूं क्यों ब्लेम करिए, अकालिया नूं क्यों ब्लेम करिए, ते फिर भगवंत मान जी ही जिम्मेवार है, ते वो किन्ना कु समा होर लैणगे जां किन्ने मर्डर होर करा के उन्हां दी नींद खुलेगी। सो एक जिहड़ी जिम्मेवारी जिथे पुलिस प्रशासन की है उत्थे मानयोग मुख्यमंत्री की भी है, जिन्हां को होम डिपार्टमेंट भी होम उन्हां कोल है। ठीक है, एक मिनट आया पुत्र साहब, एक मिनट एक मिनट आया, जवाब दे दिओ, जवाब इकट्ठा दे दिओ, इकट्ठा जवाब दे दिओ, दोनों इकट्ठे जवाब दे दिओ। हाँ जी तारण साहब, मैं देखो अज ना मैं एक गल करनी चाहुंदा कि कॉन्स्टिट्यूशन के मुताबिक जो क्रिमिनल प्रोसीजर कोड से इंडियन पीनल कोड लिखा गया ना, तो उहदे विच जिहड़ा सजा का प्रावधान था वह बंदे की डैथ का जिहड़ा सी लाइफ इंप्रिजनमेंट जिहड़ा हैगा उहदे विच करिया गया। अज की हैगा उस कॉन्स्टिट्यूशन नूं छड्ड के बहुत सारे ड्रामे करन दी कोशिश करी जा रही है और अलग अलग जिहड़े हैगा लॉ बनाउण दी कोशिश, जिवें एंटी जिहड़ा हैगा गैंगस्टर जी इन्हां ने वह इक उह बनाउणी हैगी टास्क फोर्स बनाउणी हैगी है। अच्छा ऐसे तरह UAPA एक्ट लिया गया, MISA एक्ट लिया गया, इस तरह के ओपन जदों के सवाल ये भी कॉन्स्टिट्यूशन के मुताबिक लॉ के मुताबिक जिहड़ा बंदा कोई भी गलती करता हैगा उन्हूं एक सज़ा का प्रावधान होना चाहिए। इन्होंने मैं इन्होंने पूछदा है कि पंजाब दे विच IG जिहड़ा हैगा सब तो वड्डा हुंदा सी, उहदे उपर इन्होंने ADGP लाते, ADGP तो बाद DGP लाते और अलग अलग महकमों के उत्ते लाते, ला के एक ताड़ पंजाब नूं खाण वास्ते तां रखती खड़ी करती, पर उन्हां दी जिम्मेवारी कौन तय करूगा, कौन फिक्स करूगा? मैं इन्हां नूं पुछदा है कि ये टाइम लैण दीआं गल्लां करदे हैगे आ, एक थाणे दे विच एक IO हुंदा सी, चाहे उस हौलदार हुंदा सी, चाहे वह ASI हुंदा सी, चाहे वह सब इंस्पैक्टर हुंदा सी, इन्हां दे विच उह जिहड़ा हैगा मर्डर कढ के लिआउंदा सी। इन्हां ने की कीता, चाहे कांग्रेस की गल कर लो चाहे आम आदमी पार्टी, इन्हां ने बरगाड़ी कांड नूं जिहड़ा हैगा सी उह इस तरह पोलिटिक्स दे विच अलझाया। उहदे मैनू ये दस देण भी ला दे विच सिट नाउ दा वर्ड किते हैगा, एक बंदा जिहड़ा हैगा उहदी इनवैसटीगेशन कर सकदा, इन्हां जाण के 3-3 अफसर विट करे भी उह जिहड़ा हैगा गदल चौल दे विच जिहड़ी हैगी आ गल पै जावे। हुण एक्शन मैं पुचर साहब नूं बड़ी ड्यू रिस्पैक्ट दे नाल पुछदा कि पुचर साहब कदे सोचिया कि जिहदा पुत मर जावे, जिहदा भाई मर जावे, जिहदा प्यो मर जावे, कि तुसीं उहदे लई टाइम मंगोगे? थोड़ी जिम्मेवारी बनती है इमीजिएटली जिस थां दे उत्ते मर्डर होया नाल दी नाल पुलिस वाले जिहड़े हैगे परे खड़े करे जाण, जिन्हां दी उत्ते ड्यूटी हैगी आ उन्हां दे खिलाफ चार्जशीट की जावे,
ਇਹ ਜ਼ਿੰਮੇਵਾਰੀ ਹੋਇਆ ਕਰਦੀ ਹੈ ਸਰਕਾਰਾਂ ਦੀ। ਤੁਸੀਂ ਬਿਜਲੀ ਦੇ ਐਕਟ ਲਾਉਣੇ ਆ ਲਾਓ, ਨਹੀਂ ਲਾਉਣੇ ਨਾ ਲਾਓ, ਤੁਸੀਂ 3 ਮਹੀਨੇ ਬਾਅਦ ਲਾਓ, ਤੁਸੀਂ 6 ਮਹੀਨੇ, ਤੁਸੀਂ ਦੱਸੋ ਇੱਕ ਮਾਂ ਨੂੰ ਪੁੱਤ ਕਿੱਥੇ ਤੇ ਲਿਆ ਕੇ ਦਊਂਗੇ, ਤੁਸੀਂ ਇੱਕ ਨੂੰ ਪਿਓ ਨੂੰ ਪਿਓ ਕਿੱਥੇ ਤੇ ਲਿਆ ਕੇ ਦਊਂਗੇ, ਪਰ ਆ ਕਿੱਥੇ ਤੇ ਲਿਆ ਕੇ ਦਊਂਗੇ, ਉਹਦੀ ਕੌਣ ਜ਼ਿੰਮੇਵਾਰ ਹੈਗਾ? ਅੰਬੀਆਂ ਜਿਹੜਾ ਮੁੰਡਾ ਮਾਰਿਆ ਉਸ ਦੇ 2 ਬੱਚੇ ਖੜੇ ਤੁਸੀਂ ਦੇਖੇ ਆ, ਤੁਹਾਨੂੰ ਲੱਗਿਆ ਪਤਾ ਵੀ ਉਹ ਬੱਚੇ ਕਿਵੇਂ ਆਪਣੇ ਪਿਓ ਦੀ ਲਾਸ਼ ਦੇ ਨਾਲ ਤੜਪ ਰਹੇ ਹੈਗੇ ਆ? ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਨਾ, ਇਹ ਤੁਹਾਨੂੰ ਸੋਚਣਾ ਪਊਗਾ, ਤੁਹਾਨੂੰ ਜ਼ਿੰਮੇਵਾਰੀਆਂ ਫਿਕਸ ਕਰਨੀਆਂ ਪੈਣਗੀਆਂ। ਤੁਹਾਨੂੰ ਇਹ ਨਹੀਂ ਹੈਗਾ ਕਿ ਜੇਲ੍ਹ ਦੇ ਵਿੱਚ ਪੋਲੀਟੀਕਲ ਬੰਡਟ, ਅੱਜ ਵੀਰ ਦਵਿੰਦਰ ਸਿੰਘ ਦਾ ਬਹੁਤ ਤਕੜਾ ਇੱਕ ਸਟੇਟਮੈਂਟ ਆਈ ਵੀ ਹੈਗੀ ਆ, ਬਹੁਤ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਬੰਦਾ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈਗਾ, ਉਸ ਜੁਡੀਸ਼ੀਅਲ ਕਸਟਡੀ ਦਾ ਮਤਲਬ ਹੈਗਾ ਕਿ ਜੱਜ ਦੀ ਕਸਟਡੀ ਦੇ ਵਿੱਚ ਹੈਗਾ, ਉਹਨੂੰ ਜਾ ਕੇ ਜੇ ਕੋਈ ਇਸ ਤਰ੍ਹਾਂ ਜਾ ਕੇ ਇੰਸਪੈਕਸ਼ਨ ਉਹਦੀ ਕਰਦਾ ਹੈਗਾ, ਉਹਨੂੰ ਖੋਲ ਖੋਲ ਕੇ ਦੇਖਦਾ, ਉਹਦਾ ਸਮਾਨ ਚੈੱਕ ਕਰ, ਇਟਸ ਅ ਕਲੀਅਰ ਕੱਟ ਕੇਸ ਆਫ ਕੰਟੈਂਪਟ ਆਫ ਕੋਰਟ। ਔਰ ਤੁਸੀਂ ਜਿਹੜਾ ਹੈਗਾ ਇਹਨਾਂ ਨੂੰ ਮੌਕਰੀ ਬਣਾਇਆ ਹੋਇਆ ਹੈ। ਹਾਂਜੀ ਪੁੱਛਰ ਸਾਹਿਬ, ਪੁੱਛਰ ਸਾਹਿਬ ਤੋਂ ਰਿਪਲਾਈ ਲੈਣੇ। ਹਾਂਜੀ ਪੁੱਛਰ ਸਾਹਿਬ, ਫਿਰ ਗੌਰਵ ਸੰਦੂਰਾ ਕੋਲ ਵੀ ਚੱਲਾਂ। ਸਰ ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਇੱਕ ਮਤਲਬ ਕਿਸੇ ਬਾਪ ਨੂੰ ਝੱਲਣਾ ਬਹੁਤ ਔਖਾ ਹੈ ਜਦੋਂ ਉਹਦੇ ਪੁੱਤ ਦੀ ਮੌਤ ਹੁੰਦੀ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਨੰਗਲ ਅੰਬੀਆਂ ਹੋਇਆ ਚਾਹੇ ਹੋਰ ਮੁੰਡੇ, ਸਾਡੇ ਹੀ ਭਾਈ ਸੀ, ਪਰ ਕੀ ਉਦੋਂ ਸ਼ਰਮ ਨਾ ਆਈ ਜਦੋਂ ਇੱਕ ਬਾਪ ਨੂੰ ਆਪਦੇ ਮਰੇ ਹੋਏ ਪੁੱਤ ਦੇ ਉੱਤੇ ਉਹਦੇ ਕਾਫਨ ਦੇ ਉੱਤੇ ਮੰਗ ਪੱਤਰ ਲਿਖਣਾ ਪਿਆ ਸੀ ਮੁੱਖ ਮੰਤਰੀ ਨੂੰ, ਉਦੋਂ ਤੁਹਾਡੀ ਸ਼ਰਮ ਕਿੱਥੇ ਗਈ ਸੀ? ਅਸੀਂ ਮੰਨਦੇ ਹਾਂ ਵੀ ਅੱਜ ਕਾਨੂੰਨ ਵਿਵਸਥਾ ਖਰਾਬ ਹੈ, ਅੱਜ ਹੋਇਆ ਇਹ ਕੁਛ, ਪਰ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਤੋਂ ਤੁਰੰਤ ਐਕਸ਼ਨ ਲੈਤੇ ਨੇ ਉਹਨਾਂ ਨੇ, ਤੁਰੰਤ SSP ਸਾਹਿਬਾਨਾਂ ਨੂੰ ਅਧਿਕਾਰ ਦਿੱਤੇ ਗਏ ਨੇ ਵੀ ਹਾਂ ਬਣਦੀ ਕਾਰਵਾਈ ਕੀਤੀ ਜਾਵੇ। ਮਾਨਸਾ ਦੇ ਵਿੱਚ ਪਿਛਲੇ ਦਿਨ ਇੱਕ ਮੁੰਡੇ ਦਾ ਕਤਲ ਹੋਇਆ, ਦੂਜੇ ਦਿਨ ਨਾਲ ਦੀ ਨਾਲ ਫੜਕੇ ਮੁੰਡੇ ਜੇਲ੍ਹ ਚ ਸੁੱਟੇ ਗਏ ਨੇ, ਪਰ ਨਹੀਂ ਤੁਸੀਂ ਆਪਣੀਆਂ ਕਮੀਆਂ ਨਹੀਂ ਲੱਭਦੇ, ਤੁਸੀਂ ਮੌਕੇ ਦੀ ਸਰਕਾਰ ਦੀਆਂ ਕਮੀਆਂ ਲੱਭਣ ਦੇ ਉੱਤੇ ਜ਼ੋਰ ਲਾਇਆ ਹੋਇਆ ਹੈ। ਬੇਨਤੀ ਹੈ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਜੋ ਮੇਰੇ ਭਰਾ ਇੱਥੇ ਬੈਠੇ ਨੇ, ਦੇਖੋ ਤੁਸੀਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਪੈਦਾ ਕਰਨ ਵਾਲੇ ਲੋਕ ਕੌਣ ਨੇ? ਉਹ ਤੁਸੀਂ ਲੋਕ ਹੋ, ਇਹ ਉਹ ਪਾਰਟੀਆਂ ਨੇ 70 ਸਾਲਾਂ ਤੋਂ ਜਿਨ੍ਹਾਂ ਨੇ ਇੱਥੇ ਗੈਂਗਸਟਰ ਪੈਦਾ ਕੀਤੇ, ਕਿਉਂਕਿ ਜਿਹੜੇ ਗੈਂਗਸਟਰ ਸੀ ਉਹ ਵੀ ਖਿਡਾਰੀ ਸੀ, ਉਹ ਵੀ ਸੂਝਵਾਨ ਪੁੱਤਰ ਸੀ ਆਪਦੇ ਮਾਪਿਆਂ ਦੇ, ਪਰ ਉਹਨਾਂ ਨੂੰ ਗਲਤ ਰਾਸਤੇ ਤੇ ਲਿਆਉਣ ਵਾਲੇ ਲੋਕ ਕੌਣ ਨੇ? ਠੀਕ ਹੈ ਸੰਧੂ ਸਾਹਿਬ, ਕੁਛ ਐਡ ਆਨ ਕਰਨਾ ਚਾਹੁੰਦੇ ਫਿਰ ਬੱਚਿਆਂ ਦੇ ਹੱਥਾਂ 'ਚ ਹੱਥਿਆਰ? ਫਿਰ ਮੈਂ ਤੁਹਾਡੇ ਕੋਲ ਆਣਾ ਲੱਦਰ ਸਾਹਿਬ। ਹਾਂਜੀ ਸੰਧੂ ਸਾਹਿਬ, ਦੇਖੋ ਬੜੀ ਹੈਰਾਨੀ ਹੁੰਦੀ ਹੈ ਜਿਹੜੇ ਬਦਲਾਅ ਦੀ ਰਾਜਨੀਤੀ ਲੈ ਕੇ ਆਏ ਨੇ, ਤੋਂ ਅੱਜ ਵਾਰ ਵਾਰ ਜਿਹੜਾ ਵੀ ਇਹਨਾਂ ਨੂੰ ਅਸੀਂ ਹਰਪ੍ਰੀਤ ਜੀ ਕਿਸੇ ਵੀ ਨੁਕਤਾਚੀਨੀ ਕਰੀ ਹੈ ਨਾ ਜਿੱਥੇ ਸਰਕਾਰ ਗਲਤੀ ਕਰਦੀ ਹੈ, ਕਿਉਂਕਿ ਅਸੀਂ ਵਿਰੋਧੀ ਧਿਰ 'ਚ ਬੈਠੇ ਹਾਂ, ਸਾਡਾ ਫਰਜ਼ ਹੈ ਕਿ ਅਸੀਂ ਵਾਰ ਵਾਰ ਸਰਕਾਰ ਨੂੰ ਜਗਾਉਣਾ ਜਿੱਥੇ ਕਿਸੇ ਇਹਨਾਂ ਦੀ ਨਲਾਇਕੀ ਹੁੰਦੀ ਹੈ, ਚਾਹੇ ਦੇਵੰਤ ਹੋਏ ਤੇ ਚਾਹੇ 3 ਦਿਨ ਹੋਏ। ਇਹ ਹਰ ਵੇਲੇ ਹੀ ਕਹਿ ਦਿੰਦੇ ਨੇ, ਪਹਿਲਾਂ ਤਾਂ ਇਹਨਾਂ ਦਾ ਇਹ ਹੁੰਦਾ ਹੈ ਵੀ ਸਾਨੂੰ ਮੌਕਾ ਦਿਓ, ਦੂਜੀ ਗੱਲ ਇਹਨਾਂ ਦੀ ਇਹ ਹੁੰਦੀ ਹੈ, ਚਾਹੇ ਇਹਨਾਂ ਦੇ ਕਮੈਂਟਸ ਦੇਖ ਲਓ ਚਾਹੇ ਇਹਨਾਂ ਦੇ ਆਹ ਵਾਲੇ ਜਵਾਬ ਦੇਖ ਲਓ, ਇਹਦੇ 'ਚ ਇੱਕੋ ਗੱਲ ਹੁੰਦੀ ਹੈ ਤੁਸੀਂ ਕੀ ਕੀਤਾ, ਤੁਹਾਡੇ ਸਮੇਂ ਐ ਮਰਡਰ ਹੋ ਗਿਆ ਭਾਈ, ਕੁਛ ਵੀ ਹੋ ਗਿਆ, ਇਸ ਟਾਈਮ ਤੁਸੀਂ ਬਦਲਾਅ ਦੀ ਰਾਜਨੀਤੀ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਆਏ ਹੋ, ਸਰਕਾਰ ਤੁਹਾਡੀ ਹੈ, ਕਾਂਗਰਸ ਦੀ ਸਰਕਾਰ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੋ ਤੁਸੀਂ ਆਪਣੀ ਸਰਕਾਰ ਦੀ ਪੀੜ੍ਹੀ ਦੇ ਥੱਲੇ ਸੋਟਾ ਫੇਰੋ ਕਿ ਤੁਸੀਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਕਿਵੇਂ ਕੰਟਰੋਲ ਕਰਨਾ ਹੈ? ਸੋ ਜਦੋਂ ਤਾਂ ਸਰਕਾਰ ਇਹਨਾਂ ਦੀ ਬਣਨੀ ਸੀ, CM ਦੀ ਸਿਕਿਉਰਿਟੀ ਦਾ 1-2-4 ਘੰਟਿਆਂ ਦੇ ਵਿੱਚ ਟਾਈਟ ਹੋ ਗਈ, ਕੀ ਗੱਲ, ਆਮ ਪਬਲਿਕ ਦੀ ਸਿਕਿਉਰਿਟੀ ਦਾ ਇਹਨਾਂ ਨੂੰ ਫਿਕਰ ਨਹੀਂ ਹੋਣਾ ਚਾਹੀਦਾ? ਸੋ ਇਹ ਜਿਹੜੇ ਬਹਾਨੇਬਾਜ਼ੀਆਂ ਹੋ ਰਹੀਆਂ ਨੇ ਸਿਰਫ ਨਲਾਇਕੀ ਹੈ, ਜਿਹੜੀ ਦੇਸ਼ ਦੀ ਸਿਕਿਉਰਿਟੀ ਹੈ, ਸਟੇਟ ਦੀ ਸਿਕਿਉਰਿਟੀ ਹੈ ਜਾਂ ਆਮ ਲੋਕਾਂ ਦੀ ਸਿਕਿਉਰਿਟੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ। ਠੀਕ ਹੈ, ਇਹ ਤਾਂ ਰਾਤ ਉੱਠ ਕੇ ਉਸੇ ਵੇਲੇ ਜੇ 10-11-12 ਵਜੇ ਕਤਲ ਹੁੰਦਾ ਤੇ ਪੁਲਿਸ ਨੂੰ ਪਤਾ ਲੱਗਦਾ ਹੈ, ਤੇ ਜ਼ਿਲ੍ਹੇ ਦੇ ਮੁਖੀ ਦਾ ਫਰਜ਼ ਹੁੰਦਾ ਵੀ ਜਾ ਕੇ ਮੌਕਾ ਦੇਖਿਆ ਜਾਏ ਵੀ ਉੱਥੇ ਕੀ ਵਾਰਦਾਤ ਹੋਈ ਹੈ। ਅਜੇ ਤੱਕ ਮੁਜਰਮ ਫਰਾਰ ਨੇ, ਇਹ ਛੱਡੋ ਸਨੌਰ ਹਲਕੇ ਦੇ ਵਿੱਚ ਸ਼ਰਿਆਂ ਪਿੱਛੇ ਵੀਡੀਓ ਵਾਇਰਲ ਹੋਈ ਸੀ ਵੀ ਢੇਰ ਪਾੜ ਕੇ ਤੇ ਬਾਹਾਂ ਤੋੜੀਆਂ, ਉਦੋਂ 2 ਮੁਜਰਮ ਫੜੇ ਗਏ ਨੇ, ਅੱਜ 10 ਦਿਨ ਹੋ ਗਏ ਨੇ, 6 ਫਰਾਰ ਨੇ। ਸੋ ਇਹ ਜੀ ਕਾਨੂੰਨ ਵਿਵਸਥਾ, ਤੇ ਹੋਰ ਇਹਨਾਂ ਨੂੰ ਕਿੰਨਾ ਕੁ ਟਾਈਮ ਦਈਏ ਜਿੱਥੇ 1 ਹਫ਼ਤੇ ਦੇ ਵਿੱਚ ਇਹਨਾਂ ਤੋਂ ਮੁਜਰਮਾਂ ਦਾ ਪਤਾ ਹੁੰਦੇ ਹੋਏ ਫੇਸਬੁੱਕ ਤੇ ਬੈਠੇ ਉਹ
कबड्डी खिडारियों के नाल जुड़ के क्यों हो रही ने या की हो रही ने एक गेम के नाल जुड़ के क्योंकि बड़ी वधिया गेम हैगी है पूरे पंजाब दे विच खेडी जाती है साडी विरसा साडी विरासत हैगी है कदे अजिहा कोई काम सुने ही नहीं सीगा हुण की ए प्रचलन गैंगस्टर तो घूम के कबड्डी खिडारियों ते आके खड़ गया मैनू ये लगता हैगा कि पंजाब जेड़ा के पूरे इंडिया दे वास्ते एक रोल मॉडल रहा हैगा बड़ा लंबा समा इहदे विच कुछ तो जेड़ा फिल्म स्थान हैगा साडा जेड़ा अपना बंबे नगरी आ उन्हें उड़ता पंजाब वर्गियां फिल्मां बना के सानू बदनाम किया पंजाब नू वो गल है नहीं उन्नी जिन्नी के उभारी जाती है लेकिन हुण खास करके कबड्डी कबड्डी जिहड़ी साडी अपनी बहुत हरमन प्यारी गेम है और इन्हां टारगेट मतलब मैनू इहदा कोई मेरे को प्रूफ तो नहीं है पर मैनू यह लगता है कि कोई ना कोई पिछे इहदे ताकत है जिहड़ी पंजाब नू भी बदनाम कर रही है आम आदमी पार्टी नू भी बदनाम कर रही लेकिन आम आदमी पार्टी नू इस करके क्लीन चिट नहीं दी जा सकती कि इन्हों समा थोड़ा मिलिया है जे ये पहले दिन चाके उस अफसर नू जेदे इलाके च वारदात हुई है उन्हों अपना चाके सस्पेंड कर देंदे उहदी बदली कर देंदे मेरा ख्याल था मैं कितने भी नहीं पढ़िया भी मर्डर होए आ ते किसे एक दे खिलाफ भी पुलिस का अधिकारी दे खिलाफ कार्रवाई हुई होवे लेकिन पोलीटिकल पार्टियां नू किसे नू भी ना कांग्रेस नू ना अकालियां नू क्लीन चिट नहीं दी जा सकती मैं बस एक छोटी जी गल करके मुकम्मल करदा ये अपना जेड़ा 2016 तो पहला जेड़ा अपना जेड़ा डाउनफॉल है ना पुलिस एडमिनिस्ट्रेशन दा ये उदो शुरू होया सीगा जदों मानयोग डिप्टी सीएम सुखबीर सिंह बादल ने डीएसपीआं दे हलके जेड़े आ ते एमएलए दे हलके हैगे आ ओह इकट्ठे कर दिते ते डायरेक्ट पोलिटिसाइजेशन ऑफ द एडमिनिस्ट्रेशन पुलिस एडमिनिस्ट्रेशन करती हुण जेड़ा डीएसपी है ओह ज्यादा अपने एमएलए नू खुश करन ते लग्गिया होया ना के अपनी प्रशासन नू ठीक करन ते इस करके इन्हां नू अपना ओह सिस्टम नू रिस्टोर करन दी लोड़ है एक जदों तक पॉलिसी नहीं बनाओगे जे पॉलिसी गलत बनाओगे तां गलत सिट्टे निकलणगे मैं पहलां भी कहा सीगा पिछली वारी तुहाडे 10 दिन पहलां आया सीगा कि जे करप्शन रोकनी है तां अपना आ जेड़ा व्हाट्सएप नंबर है इत्थे तां 1.5 लाख कंप्लेंट आ गई है ते दो कारवाई होई नहीं दो कारवाई होईयां दो ते लेकिन जे पॉलिसी बनाओगे उहनू इंप्लीमेंट करोगे तां समस्या दा हल होएगा ठीक है मेरे को समा घट है एक मिनट आया मैं एक छोटा जिहा सवाल मैं पुच्छर साहब तों लै लवां भुल ना जावां पुच्छर साहब आपां वार वार कहिंदे कि जिम्मेवारी असीं फिक्स करांगे तुहाडे तक वी यकीनन तौर ते वीडियो पहुंची होणी है नवजोत सिंह सिद्धू हरन ने ट्वीट वी कीती उह वीडियो जिस दे विच शरेआम गोलियां चल रहीयां ने पुलिस मुलाजम मुख दर्शक बन के खड़े होए ने पुलिस मुलाजमत की हाजिरी के गोलीबारी हो रही है उत्थे मौतां हो रही हैं उन्हां पुलिस मुलाजमत भी कोई कार्रवाई नहीं हुई हुण इस गल का तो तुहानूं संज्ञान लेना ही पौगा ना कि पुलिस मुलाजम मौके पर मौजूद ने उन्हां दी हाजिरी च वीडियो बन रही है गोलियां चल रही ने उहदे बावजूद उन्होंने कोई कार्रवाई नहीं की और आप ही वीडियो बना रहे हैं पुलिस वाले बिल्कुल जी इस उपर कारवाई होनी चाहिए है मैं थोड़े नाल सहमत हाँ तो मैं वो वीडियो वैसे देखी भी नहीं तुसी ये ना क्यों शायद भी चैनल दे उत्ते बैठन करके मैं कह रहा मैं डिबेट तो बाद जरूर भेज दांगा पर हाँ मैं थोड़े नाल सहमत हाँ भी अजिहे अफसर के उपर कारवाई होनी चाहिए है जो उत्ते खड़े मूक दर्शक बन के देख रहे ने पर भगवंत मान जी वालों साडे सत्कारयोग मुख्यमंत्री साहिबान वालों ठोस कदम चके गए ने अते नाल ही उन्हां वल्लों मतलब अफसरां दे उत्ते लीडरां दा जिहड़ा जोर सी उह खत्म कर दित्ता गया अफसरां नूं अधिकार दित्ते गए ने भी तुसीं किसे दे गुलाम नहीं खुल के काम करो ठीक है तारी साहब अपने को 30 सेकंड है सर क्योंकि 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 इल्जाम लगातार लगदे रहे ने कि सियासत कीती जांदी है जिहड़े पुलिस अफसर हुंदे ने उहनां दे उत्ते भी देखो मैं एक गल करां ਇਹ ਹੁਣ ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਇਹਨਾਂ ਨੇ ਲੱਦੜ ਸਾਹਿਬ ਨੇ ਵੀ ਗੱਲਾਂ ਕੀਤੀਆਂ ਮੈਂ ਪੁੱਛਦਾ ਹੈਗਾ ਵੀ ਐਮਐਲਏ ਨੂੰ ਕੀ ਰਾਈਟਸ ਹੈਗੇ ਆ ਕਿ ਉਹ ਜਾ ਕੇ ਹਸਪੀਟਲ ਨੂੰ ਚੈੱਕ ਕਰੇ ਉਹਨੂੰ ਚਾਹੀਦਾ ਹੈਗਾ ਜਾਂ ਤਾਂ ਐਸਐਮਓ ਨੂੰ ਨਾਲ ਲੈ ਕੇ ਜਾਵੇ ਸੀਐਮਓ ਨੂੰ ਨਾਲ ਲੈ ਕੇ ਜਾਵੇ ਜੇ ਉਹਨੇ ਸਕੂਲ ਦੇ ਵਿੱਚ ਜਾਣਾ ਤਾਂ ਡੀਓ ਨੂੰ ਨਾਲ ਲੈ ਕੇ ਜਾਵੇ ਉਹਨੂੰ ਜਿਹੜਾ ਹੈਗਾ ਕਨਸਟੀਟਿਊਸ਼ਨਲ ਕਿਹੜੇ ਰਾਈਟ ਹੈਗੇ ਆ ਇਸ ਤਰ੍ਹਾਂ ਜਾਣ ਦੇ ਨੰਬਰ 1 ਇਹਨਾਂ ਨੇ ਇਹ कानून तो उपर जिहड़ी मैं पहला गल कीती सी इह कानून तो उपर हो के जिहड़ा हैगा सारियां गल्लां कर रहे हैगे दूजी गल मैं अज दी जिहड़ी हैगी इहनूं पॉजिटिव पासे नूं इस करके ले जाण दी कोशिश कर रहे हां कि जिथे इस तरह की जिहड़ी बुराई हैगी है ना बुरे नूं मारन दी लोड़ नहीं कहिंदे बुरे दी मां नूं मारन दी लोड़ हैगी है सवाल यह हैगा कि तुसीं 25,000 नौकरी दा कीता 25,000 बंदे नूं जॉब दिओ
ਤੁਸੀਂ 35,000 ਨੂੰ ਪੱਕੇ ਕਰਨ ਦੀ ਗੱਲ ਕੀਤੀ ਉਹਨਾਂ ਦਾ ਕੀ ਕਰਿਆ ਅੱਜ ਤੁਸੀਂ ਉਹਨਾਂ ਦਾ 1 ਸਾਲ ਦਾ ਟਾਈਮ ਵਧਾਤਾ ਔਰ 1 ਸਾਲ ਵਾਸਤੇ ਲੋਕਾਂ ਦੇ ਤੁਸੀਂ ਮੂੰਹ ਬੰਦ ਕਰਤੇ ਔਰ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਤੇ ਤੁਸੀਂ ਗੱਲ ਕਰਕੇ ਆਏ ਹੈਗੇ ਉਹਨਾਂ ਨੂੰ ਪੂਰੀਆਂ ਕਰੋ ਔਰ ਦੂਜੀ ਗੱਲ ਜਿਹੜੀ ਪੁਲਿਸ ਹੈਗੀ ਹੈ ਜਾਂ ਜਿਹੜੀ ਐਡਮਿਨਿਸਟ੍ਰੇਸ਼ਨ ਹੈਗੀ ਆ ਉਸ ਨੂੰ ਇਸ ਤਰੀਕੇ ਦੇ ਨਾਲ ਕੰਟਰੋਲ ਕਰਿਆ ਜਾਵੇ ਤਾਂ ਕਿ ਮਾਮਾ ਦੇ ਪੁੱਤ ਨਾ ਜਾਣ ਚਲੋ ਠੀਕ ਹੈ ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਕਿਉਂਕਿ ਬੜਾ ਗੰਭੀਰ ਮੁੱਦਾ ਅਸੀਂ ਉਮੀਦ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ ਔਰ ਹੁਣੇ ਹੁਣੇ ਇੱਕ ਚਿੱਠੀ ਹੈ ਜਿਹੜੀ ਉਹ ਸਾਰੇ SSP ਨੂੰ ਦੁਬਾਰਾ ਲਿਖੀ ਗਈ ਹੈ ਭਗਵੰਤ ਮਾਨ ਹੋਰਾਂ ਵੱਲੋਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈ ਜਿਹੜੀ ਸੂਬੇ ਦੇ ਵਿੱਚ ਚੱਕ ਚੋਬੰਦ ਹੋਣੀ ਚਾਹੀਦੀ ਹੈ ਪਰ ਫਿਕਰ ਵਾਲੀ ਗੱਲ ਜ਼ਰੂਰ ਹੈਗੀ ਹੈ ਕਿ ਪਿਛਲੇ 20-21 ਦਿਨਾਂ ਦੇ ਵਿੱਚ ਵੱਡੀਆਂ ਘਟਨਾਵਾਂ ਹੋਈਆਂ ਨੇ ਬਹੁਤ ਸਾਰੇ ਮਰਡਰ ਹੋਏ ਨੇ ਗੋਲੀ ਚੱਲਣ ਦੀਆਂ ਜਿਹੜੀਆਂ ਘਟਨਾਵਾਂ ਸ਼ਰਿਆਮ ਹੋ ਰਹੀਆਂ ਨੇ ਉਹ ਲੋਕਾਂ ਦੇ ਵਿੱਚ ਚਿੰਤਾ ਤੇ ਫਿਕਰ ਜ਼ਰੂਰ ਵਧਾ ਰਹੀਆਂ ਨੇ ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC ਨਿਊਜ਼ ਨਾਲ ਤਾਂ